हालेलुया। हैप्पी टीचर्स डे। हैप्पी टीचर्स डे पापा जी। आज मिलकर हम गाएंगे, आज मिलकर हम गाएंगे, आज मिलकर हम गाएंगे, आज मिलकर हम गाएंगे। हैप्पी टीचर्स डे, हैप्पी टीचर्स डे, हैप्पी टीचर्स डे, हैप्पी टीचर्स डे। करते खुदा का शुक्र अदा जो आप हमारे जीवन में हैं आए। करते खुदा का शुक्र अदा जो आप हमारे जीवन में हैं आए। सिखाते मुझे वो हर बात को, मुझको वो चलना और जीना सिखाए। सिखाते वो मुझे वो हर बात को, मुझको वो चलना और जीना सिखाए। हम आज खुशी से गाएंगे, हम मिलकर आज गाएंगे, हम आज खुशी से गाएंगे, हम मिलकर आज गाएंगे। हैप्पी टीचर्स डे, हैप्पी टीचर्स डे, हैप्पी टीचर्स डे। ओके, तो सबनों जय मसीह दी, और खुदाबंद आपको बहुत सारी आशीष और बरकत दे चुके हैं। जो कुछ भी आज है ना, ये मेरे तो मन में भी नहीं था कि कुछ ऐसा होगा, और मैं बस प्रार्थना कर रहा था कि है ना परमेश्वर, आप इस मंडली को, इस टीम को, अपने बच्चों को आप और भी बहुत सी समझ, ज्ञान, भेद, बुद्धि सब चीज़ों में बहुत बढ़ा चुके। आमीन। तो ये सचमुच ये सारा महिमा जलाल उस परमेश्वर के नाम को है, क्योंकि मैं कुछ नहीं हूँ, उस खुदावन की इच्छा है कि परमेश्वर ने मुझे इसे योग समझा ताकि मैं आपको उस सर्वशक्तिमान, उस सामर्थ्य और ताकतवर जो परमेश्वर है उसके बारे, उसकी बातें, उसका वचन, उसका ज्ञान मैं आपको समझा सकूं और उसमें आपको मैं बहुत बढ़ा सकूं। और मेरा विश्वास है कि आज भी परमेश्वर है ना अपनी दासी को भी जो लेकर आया, उनके मुख से भी परमेश्वर आपको ब्लेस्ड वचन देगा। आमीन। तो कि ठीक है, लाओ Thank you.
आज मिलकर हम गाएंगे, आज मिलकर हम गाएंगे, आज मिलकर हम गाएंगे, आज मिलकर हम गाएंगे। हैप्पी टीचर्स डे, हैप्पी टीचर्स डे, हैप्पी टीचर्स डे, हैप्पी टीचर्स डे। हम आज खुशी से गाएंगे, हम आज खुशी से गाएंगे, हम आज खुशी से गाएंगे, हम आज खुशी से गाएंगे। हैप्पी टीचर्स डे, हैप्पी टीचर्स डे, हैप्पी टीचर्स डे, हैप्पी टीचर्स डे। ओके, एक बार जोर से उस सर्वशक्तिमान परमेश्वर की महिमा के लिए हम सब स्वागत करेंगे, क्योंकि है ना आज टीचर्स डे है, तो बहुत सारे लोग इस चीज को प्रभु में होकर सेलिब्रेट कर रहे हैं। तो आज मेरे मन में तो ऐसा कुछ भी नहीं था कि आज ऐसा कुछ करेंगे, और मैं जब मैं सुबह प्रार्थना कर रहा था तो मेरे मन में आया कि आज जो बच्चे प्रेयर्स करते हैं तो आज उन्हीं को मैं बताऊंगा, क्योंकि शाम को भी मैं आज बिजी था थोड़ा, तो मैंने सोचा कि इन बच्चों को बताऊंगा कि आज तुम प्रेयर में थोड़ा मैसेज देना। पर उससे पहले ही परमेश्वर ने मेरी सोच से भी ज़्यादा कर दिया है। क्या कर दिया? क्योंकि मैं ऐसे जब मैं प्रार्थना कर रहा था तो ऐसे मन में आ रहा था कि शाम को ऐसे मैं बोलूँगा इनको कि प्रार्थना में थोड़ा सा बताना, पर ये तो मेरी सोच से भी कई गुना ज़्यादा हो गया। तो धन्यवाद, थैंक यू परमेश्वर आप सबको, जिन लोगों ने भी ये प्यार, ये मोहब्बत उस खुदा के नाम से दिखाई, इन चीज़ों का खर्च किया, परमेश्वर ने बहुत बरकत दे चुका है। ओके, तो बैठ जाइए सब अपनी जगह पर, आराम से बैठ जाओ। हालेलुया। तो परमेश्वर दा मैं बहुत सारा धन्यवाद कर दी हाँ प्रभु यीशु मसीह दे नाम विच, और सब नू मेरे वालों जय मसीह दी, और परमेश्वर दा थैंक्स कर दे, क्योंकि सचमुच खुदावन परमेश्वर पवित्र आत्मा इस जगह ते मौजूद आ, और जो असी सब जाने इस जगह ते इकट्ठे हुए हाँ, तो सचमुच अज भी परमेश्वर सानू सबना नू अपने दास दे द्वारा, अज दे वचन दे द्वारा बड़ा ब्लैस करन वाले आ, बड़ा आशीष करन वाले आ, क्योंकि सचमुच सब तो पहला जो साडे स्पिरिचुअल फादर जी आ, और जिवें ना वचन च भी परमेश्वर ने सानू सिखाया वा अपने कलाम दे विच, इब्रानियां दे विच दस्या वा कि जो साडे अगुए वा जो सानू परमेश्वर दा वचन सिखाउंदे आ, उपदेश दिंदे आ, तो सचमुच ओ परमेश्वर ने उन्हां नू खड़े कीता वा, ठहराया। तो जो अज दा दिन आ, जो संसार विच भी बहुत सारे लोग सैलीब्रेट कर रहे आ टीचर्स डे, है ना, तो परमेश्वर ने अपने दास नू साडे लई की कीता वा, ठहराया वा, तो मसीह विच साडे की आ स्पिरिचुअल टीचर आ। तो सचमुच मैं परमेश्वर दा बड़ा धन्नवाद करदी कि खुदा ने सानू एक अच्छे अगुए दिते आ, और वचन च भी परमेश्वर ने कहा कि तुसी अपने अगुआं दा की कर सकदे, अनुकरण कर सकदे, उन्हां दी रीस कर सकदे कि ओह किहड़ी चाल चल रहे आ। तो अगर असी देख रहे हैं उन्हां दे जीवन नू, तो असी सीख सकदे हां, समझ सकदे हां, और
ਮੈਂ ਤੁਹਾਡਾ ਸਭਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਸੱਚਮੁੱਚ ਅੱਜ ਦੇ ਦਿਨ ਵਿੱਚ ਆਏ ਆ ਔਰ ਇਸ ਦਿਨ ਨੂੰ ਤੁਸੀਂ ਔਰ ਵੀ ਅਗਰ ਸਿੱਖ ਰਹੇ ਹੋ ਸਮਝ ਰਹੇ ਹੋ ਔਰ ਅਸੀਂ ਇਸ ਨੂੰ ਔਰ ਵੀ ਅੱਗੇ ਸੈਲੀਬ੍ਰੇਟ ਕਰਾਂਗੇ ਔਰ ਖੁਦਾਵੰਦ ਪਰਮੇਸ਼ੁਰ ਅੱਜ ਤੁਹਾਨੂੰ ਸਭਨਾਂ ਨੂੰ ਔਰ ਵੀ ਬੜਾ ਬਲੈਸ ਕਰਨ ਵਾਲੇ ਆ। ਤਾਂ ਸਭ ਤੋਂ ਪਹਿਲਾਂ ਸਾਡੇ ਵਿੱਚ ਛੋਟੀ ਜਿਹੀ ਬੇਟੀ ਹੈ ਐਸਤਰ ਔਰ ਅਸੀਂ ਇੱਕ ਪੋਇਮ ਦੇ ਦੁਆਰਾ ਨਾ ਇਹ ਪਰਮੇਸ਼ੁਰ ਦੀ ਮਹਿਮਾ ਨੂੰ ਕਰੇਗੀ ਔਰ ਜੋ ਖੁਦਾ ਦੇ ਦਾਸ ਆ ਨਾ ਜੋ ਪਰਮੇਸ਼ੁਰ ਨੇ ਉਹਨਾਂ ਨੂੰ ਠਹਿਰਾਇਆ ਵਾ ਸੋ ਸਾਡੇ ਸਪਿਰਿਚੁਅਲ ਅੱਜ ਕੀ ਆ ਟੀਚਰ ਆ। ਤੋ ਅਸੀਂ ਅੱਜ ਇਹਨਾਂ ਦੇ ਲਈ ਹੈ ਨਾ ਜੋ ਪਰਮੇਸ਼ੁਰ ਸਾਡੇ ਮਨ 'ਚ ਪਾਏਗਾ ਹੈ ਨਾ ਜੋ ਪਰਮੇਸ਼ੁਰ ਤੁਹਾਨੂੰ ਅਨੁਭਵ ਕਰ ਰਹੇ ਆ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ੁਰ ਨੇ ਬਹੁਤ ਸਾਰਿਆਂ ਕੰਮਾਂ ਨੂੰ ਕੀਤਾ। ਤੋ ਅੱਜ ਅਸੀਂ ਪਰਮੇਸ਼ੁਰ ਦੀ ਪ੍ਰੇਜ਼ ਕਰਾਂਗੇ ਪਰਮੇਸ਼ੁਰ ਦੇ ਵਿੱਚ ਹੋ ਕੇ ਅੱਜ ਦੇ ਇਸ ਟੀਚਰਸ ਡੇ ਨੂੰ ਕੀ ਕਰਾਂਗੇ ਸੈਲੀਬ੍ਰੇਟ ਕਰਾਂਗੇ ਔਰ ਨਿਸ਼ਚੈ ਪਰਮੇਸ਼ੁਰ ਅੱਜ ਤੁਹਾਨੂੰ ਬੜਾ ਬਲੈਸ ਕਰਨ ਵਾਲੇ ਆ। ਆਮੇਨ। ਹਾਲੇਲੂਇਆ। ਤਾਂ ਠੀਕ ਆ ਅਸੀਂ ਇੱਕ ਪੋਇਮ ਦੇ ਦੁਆਰਾ ਪਰਮੇਸ਼ੁਰ ਦੀ ਮਹਿਮਾ ਨੂੰ ਕਰਾਂਗੇ। ਮੇਰੇ ਪਾਪਾ ਜਾਨ ਸੇ ਪਿਆਰੇ, ਮੇਰੇ ਪਾਪਾ ਜਾਨ ਸੇ ਪਿਆਰੇ, ਸਾਰੇ ਜਗ ਸੇ ਹੈ ਵੋ ਨਿਆਰੇ, ਸਾਰੇ ਜਗ ਸੇ ਹੈ ਵੋ ਨਿਆਰੇ, ਬਹੁਤ ਬਹੁਤ ਪਿਆਰ ਵੋ ਹਮਕੋ ਕਰਤੇ, ਬਹੁਤ ਪਿਆਰ ਵੋ ਹਮਕੋ ਕਰਤੇ, ਡਾਂਸ ਉਨਕੀ ਹਮ ਹੈ ਡਰਤੇ, ਡਾਂਸ ਉਨਕੀ ਹਮ ਹੈ ਡਰਤੇ, ਸੱਚਾਈ ਕਾ ਪਾਠ ਪੜਾਤੇ, ਸੱਚਾਈ ਕਾ ਪਾਠ ਪੜਾਤੇ, ਮੇਰੇ ਸਾਰੇ ਸਹੀ ਰਸਤੇ ਪਰ ਹਮਕੋ ਚਲਾਤੇ, ਸਹੀ ਰਸਤੇ ਪਰ ਹਮਕੋ ਚਲਾਤੇ, ਮੇਰੇ ਪਾਪਾ ਜਾਨ ਸੇ ਪਿਆਰੇ, ਮੇਰੇ ਪਾਪਾ ਜਾਨ ਸੇ ਪਿਆਰੇ, ਸਾਰੇ ਜਗ ਸੇ ਹੈ ਵੋ ਨਿਆਰੇ, ਸਾਰੇ ਜਗ ਸੇ ਹੈ ਵੋ ਨਿਆਰੇ। ਪਾਪਾ ਜੀ ਹੈਪੀ ਟੀਚਰਸ ਡੇ। ਸੱਚਮੁੱਚ ਅਸੀਂ ਜ਼ੋਰ ਨਾਲ ਤਾਰੀਆਂ ਦੇ ਨਾਲ ਪਰਮੇਸ਼ੁਰ ਦੀ ਤਾਰੀਫ ਕਰਾਂਗੇ ਕਿਉਂਕਿ ਉਹ ਪਰਮੇਸ਼ੁਰ ਸੱਚਮੁੱਚ ਇਸ ਜਗ੍ਹਾ ਤੇ ਮੌਜੂਦ ਆ ਕਿਉਂਕਿ ਪਰਮੇਸ਼ੁਰ ਸਾਡੇ ਜੀਵਨ ਦੇ ਵਿੱਚ ਆਪਣੀ ਇਸ ਮਹਿਮਾ ਨੂੰ, ਆਪਣੇ ਇਸ ਪ੍ਰੇਮ ਨੂੰ ਔਰ ਵੀ ਸਾਡੇ ਸਮਰਾਂ ਦੇ ਜੀਵਨ 'ਚ ਕੀ ਕਰ ਚੁੱਕਿਆ, ਵਧਾ ਚੁੱਕਿਆ। ਤੋ ਔਰ ਵੀ ਜੋ ਸਾਡੇ ਸਿਸਟਰ ਆ ਵੱਲੇ ਦੁਆਇਆ ਔਰ ਅਸੀਂ ਇਹਨਾਂ ਦੇ ਮੁਖ ਤੋਂ ਵੀ ਸੁਣਾਂਗੇ ਜੋ ਪਰਮੇਸ਼ੁਰ ਸਾਨੂੰ ਜੋ ਇਹਨਾਂ ਦੇ ਮਨ 'ਚ ਪਰਮੇਸ਼ੁਰ ਆਪਣੇ ਦਾਸ ਦੇ ਦੁਆਰਾ ਜੋ ਅੱਜ ਤੱਕ ਇਹਨਾਂ ਨੇ ਸਿੱਖਿਆ ਸਮਝਿਆ ਵਾ, ਤੋ ਸੱਚਮੁੱਚ ਪਰਮੇਸ਼ੁਰ ਇਹਨਾਂ ਦੇ ਦੁਆਰਾ ਪਰਮੇਸ਼ੁਰ ਦੇ ਔਰ ਵੀ ਮਹਿਮਾ ਨੂੰ ਕਰਨਗੇ। ਹਾਲੇਲੂਇਆ। ਸਾਰੀ ਕਲੀਸਿਆ ਨੂੰ ਮੇਰੀ ਤਰਫੋਂ ਜੈਮ ਸਿਰੀ ਤੇ ਪਾਪਾ ਜੀ ਨੂੰ ਹੀ ਜੈਮ ਸਿਰੀ, ਮੰਮਾ ਜੀ ਨੂੰ ਹੀ ਜੈਮ ਸਿਰੀ। ਧੰਨਵਾਦ ਕਰਦੇ ਹਾਂ ਪਰਮੇਸ਼ੁਰ ਦਾ ਜਿਨ੍ਹਾਂ ਨੇ ਅੱਜ ਦਾ ਸੁੰਦਰ ਦਿਨ ਦਿਖਾਇਆ ਹੈ ਸਾਨੂੰ, ਇੱਥੇ ਲੈ ਕੇ ਆਏ ਆ ਸਾਨੂੰ। ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦਾ ਕਿ ਉਹਨਾਂ ਨੇ ਸਾਨੂੰ ਚੁਣਿਆ ਹੈ, ਤੇ ਧੰਨਵਾਦ ਕਰਦੀ ਹਾਂ ਪਵਿੱਤਰ ਆਤਮਾ ਜੀ ਦਾ ਜੋ ਸਾਨੂੰ ਸਿਖਾਉਂਦੇ ਆ ਕਿ ਸਾਨੂੰ ਕੀ ਬੋਲਣਾ ਚਾਹੀਦਾ ਤੇ ਕੀ ਨਹੀਂ ਬੋਲਣਾ ਚਾਹੀਦਾ। ਧੰਨਵਾਦ ਕਰਦੀ ਹਾਂ ਕਿ ਦੇਖੋ ਅੱਜ ਦਾ ਦਿਨ, ਮਤਲਬ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਂਦੇ ਹੋ ਹਨਾ,
ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਵੀ ਸੋਚਦੇ ਹੋ ਕਿ ਸਾਡੇ ਬੱਚਿਆਂ ਦੀ ਐਡਮਿਸ਼ਨ ਕਿਸੇ ਵਧੀਆ ਸਕੂਲ ਦੇ ਵਿੱਚ ਹੋਵੇ, ਚੰਗੇ ਸਕੂਲ ਦੇ ਵਿੱਚ ਹੋਵੇ ਜਿੱਥੇ ਚੰਗੀ ਐਜੂਕੇਸ਼ਨ ਹੋਵੇ, ਚੰਗੀ ਸਿੱਖਿਆ ਹੋਵੇ, ਚੰਗੇ ਟੀਚਰ ਹੋਣ ਜੋ ਸਾਡੇ ਬੱਚਿਆਂ ਨੂੰ ਵਧੀਆ ਵਧੀਆ ਸਿਖਾਉਣ। ਮੈਂ ਧੰਨਵਾਦ ਕਰਦੀ ਹਾਂ ਕਿ ਪਿਤਾ ਪਰਮੇਸ਼ਰ ਨੇ ਮੇਰੇ ਲਈ ਤੇ ਤੁਹਾਡੇ ਲਈ ਪ੍ਰਭੂ ਦੇ ਦਾਸ ਨੂੰ ਚੁਣਿਆ ਸਾਡੀਆਂ ਜ਼ਿੰਦਗੀਆਂ ਦੇ ਲਈ, ਸਾਡੀਆਂ ਜ਼ਿੰਦਗੀਆਂ ਨੂੰ ਮਤਲਬ ਕਿ ਸੁਧਾਰਨ ਦੇ ਲਈ। ਜੋ ਵੀ ਮਤਲਬ ਕਿ ਅੱਜ ਕੱਲ ਆਪਾਂ ਸਿੱਖਦੇ ਹਾਂ ਹਨਾ, ਪ੍ਰਭੂ ਦੇ ਦਾਸ ਸਾਨੂੰ ਸਿਖਾਉਂਦੇ ਆ ਵੀ ਸਾਨੂੰ ਏਦਾਂ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਆਹ ਨਹੀਂ ਕਰਨਾ ਚਾਹੀਦਾ, ਸਾਨੂੰ ਤੇ ਕੁਛ ਨਹੀਂ ਪਤਾ ਹੁੰਦਾ ਹਨਾ, ਤੇ ਉਹ ਵਚਨਾਂ ਦੇ ਦੁਆਰਾ ਸਾਨੂੰ ਸਿਖਾਉਂਦੇ ਆ। ਧੰਨਵਾਦ ਕਰਦੀ ਹਾਂ ਮੈਂ ਪਹਿਲਾਂ ਤੋਂ ਵੀ ਇਹੀ ਕਹਿੰਦੀ ਹੁੰਦੀ ਕਿ ਮੈਂ ਆਪਣੇ ਘਰ ਦੇ ਵਿੱਚ ਹਮੇਸ਼ਾ ਇਹੀ ਇੱਕ ਚੀਜ਼ ਕਹਿੰਦੀ ਹੁੰਦੀ ਹੈ ਕਿ ਮੇਰੀ ਜਿਹੜੀ ਐਡਮਿਸ਼ਨ ਹੋਈ ਹੈ ਨਾ ਬੜੇ ਵਧੀਆ ਸਕੂਲ ਦੇ ਵਿੱਚ ਹੋਈ ਆ, ਕਿ ਮੈਨੂੰ ਪ੍ਰਭੂ ਦੇ ਦਾਸ ਇੰਨੇ ਵਧੀਆ ਮਿਲੇ ਆ ਨਾ, ਬਹੁਤ ਹੀ ਵਧੀਆ। ਇੱਕ ਤੇ ਸਾਡੇ ਮਤਲਬ ਕਿ ਮਾਤਾ ਪਿਤਾ ਹੁੰਦੇ ਜਿਹੜੇ ਸਾਨੂੰ ਜਨਮ ਦਿੰਦੇ ਆ, ਪਰ ਉਹਨਾਂ ਨਾਲੋਂ ਵੀ ਵੱਧ ਕੇ ਮੇਰੇ ਲਈ ਤੇ ਵੱਧ ਕੇ ਇਹ ਆ, ਕਿਉਂਕਿ ਜਦੋਂ ਫਸਟ ਟਾਈਮ ਮੈਂ ਪਾਪਾ ਜੀ ਨੂੰ ਮਿਲੀ ਸੀ ਨਾ, ਤੇ ਪਾਪਾ ਜੀ ਜਾਣਦੇ ਆ, ਇਹਨਾਂ ਨੇ ਮੇਰੇ ਨਾਲ ਇੱਕ ਗੱਲ ਕੀਤੀ ਸੀਗੀ ਤੇ ਕਹਿੰਦੇ ਇੰਨਾ ਡਰ ਕਿ ਬੋਲਣ ਦਾ ਵੀ ਕੁਛ ਨਹੀਂ ਹੈ ਇਸ ਤਰ੍ਹਾਂ ਦਾ, ਇੰਨਾ ਆਵਾਜ਼ ਦੇ ਵਿੱਚ ਡਰ ਆ। ਪਰ ਅੱਜ ਜੇ ਮੈਂ ਇੱਥੇ ਖੜੀ ਹਾਂ ਤੇ ਸਿਰਫ ਇਸੇ ਕਰਕੇ ਕਿਉਂਕਿ ਜੋ ਪ੍ਰਭੂ ਦੇ ਦਾਸ ਸਾਨੂੰ ਸਿਖਾਉਂਦੇ ਆ ਤੇ ਉਹੀ ਚੀਜ਼ਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲੈਂਦੀ ਹਾਂ, ਉਹੀ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੀ ਹਾਂ ਤੇ ਉਸੇ ਤਰੀਕੇ ਦੇ ਨਾਲ ਹੀ ਚੱਲਣਾ ਪਸੰਦ ਕਰਦੀ ਹਾਂ। ਮਤਲਬ ਮੇਰੇ ਘਰ ਦੇ ਵਿੱਚੋਂ ਇੱਕ ਦੋ ਮੈਂਬਰ ਹੈ ਵਾ ਜੋ ਮਸੀਹ ਦੇ ਵਿੱਚ ਹੈ ਵਾ, ਪਰ ਬਾਕੀ ਨਹੀਂ। ਪਰ ਜਿਹੜੇ ਨਹੀਂ ਹੈਗੇ ਨਾ, ਮੈਂ ਘਰ ਜਾ ਕੇ ਇੱਥੋਂ ਸਿੱਖ ਕੇ ਘਰ ਜਾ ਕੇ ਆਪਣੇ ਪੇਕਿਆਂ ਦੀ ਫੈਮਿਲੀ ਵਿੱਚ ਰੋਲਾ ਪਾ ਦਿੰਦੀ ਹਾਂ ਕਿ ਇੱਦਾਂ ਨਹੀਂ, ਇੱਦਾਂ ਕਰਿਆ ਕਰੋ, ਇੱਦਾਂ ਨਹੀਂ, ਸਾਨੂੰ ਉੱਥੇ ਇਹੋ ਕੁਛ ਸਿਖਾਉਂਦੇ ਆ, ਸਾਨੂੰ ਉੱਥੇ ਇਹੋ ਕੁਛ ਸਿਖਾਉਂਦੇ ਆ, ਤੇ ਉਹ ਮੈਨੂੰ ਸਾਰੇ ਹੀ ਕਹਿ ਦਿੰਦੇ ਕਿ ਤੂੰ ਕਿੱਥੇ ਜਾਂਦੀ ਆ, ਸਾਨੂੰ ਵੀ ਉਹ ਚੀਜ਼ ਦੱਸ ਦੇ ਨਾ ਕਿ ਬਾਕੀ ਵੀ ਤਾਂ ਜਾਂਦੇ, ਉਹ ਕੋਈ ਨਹੀਂ ਬੋਲਦੇ ਪਰ ਚੁੱਪ ਹੀ ਰਹਿੰਦੇ ਆ। ਪਰ ਇਹ ਜਦੋਂ ਆ ਜਾਂਦੀ ਆ ਨਾ, ਬਸ ਇਹ ਉੱਥੇ ਉਹਦੇ ਚਰਚੇ ਕਰਦੇ ਨੇ, ਸਾਡੇ ਪਾਪਾ ਜੀ ਇਸ ਤਰ੍ਹਾਂ, ਸਾਡੇ ਪਾਪਾ ਜੀ ਉਸ ਤਰ੍ਹਾਂ। ਪਰ ਮੈਂ ਧੰਨਵਾਦ ਕਰਦੀ ਹਾਂ ਕਿ ਸਾਨੂੰ ਪਰਮੇਸ਼ਰ ਨੇ ਇੰਨੇ ਵਧੀਆ ਪ੍ਰਭੂ ਦੇ ਦਾਸ ਤੇ ਦਾਸੀ ਦਿੱਤੇ ਆ ਨਾ, ਬਹੁਤ ਹੀ ਜ਼ਿਆਦਾ ਵਧੀਆ ਵਧੀਆ। ਹਾਲੇਲੂਇਆ। ਤੋ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੇ ਹਾਂ, ਔਰ ਸਾਡੇ ਵਿੱਚ ਪ੍ਰੀਆ ਸਿਸਟਰ ਆ, ਅਸੀਂ ਉਹਨਾਂ ਦੇ ਮੁਖ ਤੋਂ ਵੀ ਸੁਣਾਂਗੇ। ਹਾਲੇਲੂਇਆ। ਜੈਮ ਸੀ ਦੀ ਪਾਪਾ ਜੀ, ਜੈਮ ਸੀ ਦੀ ਮੰਮਾ ਜੀ, ਹੈਪੀ ਟੀਜ਼ੇ ਦੇ ਸਾਰਣ। ਹਾਲੇਲੂਇਆ। ਸਾਰੀ ਕਲੀਸ਼ੀਅਨ, ਮੇਰੇ ਜੈਮ ਸੀ ਕੀ, ਔਰ ਅੱਜ ਕੱਲ੍ਹ ਦਿਨ ਵਾਸਤੇ ਤੁਹਾਡਾ ਧੰਨਵਾਦ, ਸ਼ੁਕਰੀਆ ਮੇਰੇ ਖੁਦਾ ਜੋ ਸਾਨੂੰ ਇਸ ਜਗ੍ਹਾ 'ਤੇ ਖੜਿਆ ਕੀਤਾ, ਅਤੇ ਤੁਹਾਡਾ ਧੰਨਵਾਦ ਆ ਕਿ ਅਸੀਂ ਤੁਹਾਡੀ ਹੀ ਕਿਰਪਾ ਦੇ ਨਾਲ ਇਸ ਜਗ੍ਹਾ 'ਤੇ ਮੌਜੂਦ ਹਾਂ। ਪਰਮੇਸ਼ੁਰ ਤੁਹਾਡਾ ਧੰਨਵਾਦ ਆ। ਸੱਚਮੁੱਚ ਮੈਂ ਆਪਣੇ ਅੱਜ ਵੀ ਇਸ ਜਗ੍ਹਾ 'ਤੇ ਖੜ੍ਹੀ ਹਾਂ ਅਤੇ ਆਪਣੇ ਦਾਸ ਦੇ ਉਤਸ਼ਾਹ ਦੇ ਨਾਲ ਖੜ੍ਹੀ ਹਾਂ। ਸੱਚਮੁੱਚ ਮੈਂ ਇਸ ਦਾਸ ਦਾ ਇੰਨਾ ਕੁ ਧੰਨਵਾਦ ਕਰਦੀ ਹਾਂ ਕਿ ਮੇਰੇ ਮੂੰਹ 'ਚ ਸ਼ਬਦ ਨਹੀਂ ਹੈਗੇ ਕਿ ਮੈਂ ਕਿੰਨਾ ਅਲਫਾਜ਼ ਨਾਲ ਔਰ ਕਿੰਨਾ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ ਆਪਣੀ ਮੰਮਾ ਦਾ ਔਰ ਪਾਪਾ ਦਾ ਵੀ। ਇੰਨੇ ਵਧੀਆ ਮੈਨੂੰ ਸ਼ੁਰੂ ਤੋਂ ਹੀ ਟੀਚਰ ਮਿਲੇ। ਕੁਆਰੀ ਹੁੰਦੀ ਮੈਂ ਇਹਨਾਂ ਨੂੰ, ਤੁਹਾਨੂੰ ਪਤਾ ਕਈ ਵਾਰੀ ਮੇਰੀ ਗਵਾਹੀ ਪਾਪਾ ਨੇ ਰਿਪੀਟ ਕੀਤੀ ਆ, ਅਤੇ ਮੈਂ ਕੁਆਰੀ ਹੁੰਦੀ ਇਹਨਾਂ ਨੂੰ ਜਾਣ ਚੁੱਕੀ ਸਾਂ, ਇਸ ਕਰਕੇ ਸੱਚਮੁੱਚ ਅੱਜ ਚੱਕ ਤੱਕ ਜੁੜੀ ਹਾਂ, ਇਹਨਾਂ ਦੇ ਨਾਲ ਹੀ ਜੁੜੀ ਹੋਈ ਹਾਂ ਪਰਮੇਸ਼ੁਰ ਦੀ ਕਿਰਪਾ ਦੇ ਨਾਲ। ਹਾਲਾਤ ਵੀ ਆਏ, ਮੁਸ਼ਕਿਲਾਂ ਵੀ ਆਈਆਂ, ਪਰੇਸ਼ਾਨੀਆਂ ਵੀ ਆਈਆਂ। ਸੱਚਮੁੱਚ ਪਰਮੇਸ਼ਵਰ ਨੇ ਅੱਜ ਤੱਕ ਇਹਨਾਂ ਦੀ ਸਿੱਖਿਆ ਦੇ ਦੁਆਰਾ ਹੀ ਇੱਥੋਂ ਤੱਕ ਪਹੁੰਚ ਪਾਈਆਂ, ਅਤੇ ਸੱਚਮੁੱਚ ਜੇ ਮੈਂ ਡੋਲੀ ਵੀ ਹਾਂ, ਪਾਪਾ ਨੇ ਮੈਨੂੰ ਸਾਹਿਤ ਕਰ ਕਰਕੇ ਇੱਥੋਂ ਤੱਕ ਲੈ ਕੇ ਆਉਂਦਾ, ਅਤੇ ਮੈਂ ਸੱਚਮੁੱਚ ਇਸ ਗੱਲ ਦਾ ਧੰਨਵਾਦ ਕਰਦੀ ਹਾਂ। ਸ਼ੁਕਰ ਆ ਮੇਰੇ ਮਾਲਕ ਦਾ
ਸ਼ੁਕਰ ਖੁਦਾਵੰਦ ਖੁਦਾ ਦਾ ਜੋ ਮੈਨੂੰ ਇਹੋ ਜਿਹੇ ਇੰਨੇ ਅੱਛੇ ਔਰ ਇੰਨੀ ਫਾਦਰ ਮਤਲਬ ਕਿ ਟੀਚਰ ਦਿੱਤੇ ਔਰ ਮੰਮਾ ਦਿੱਤੀ ਆ। ਧੰਨਵਾਦ ਯਹੋਵਾ ਦਾ। ਤੋ ਅਸੀਂ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਥੈਂਕਸ ਕਰਦੇ ਹਾਂ। ਔਰ ਅਸੀਂ ਹੁਣ ਸ਼ਰਨ ਸਿਸਟਰ ਸਾਡੇ ਵਿੱਚ ਹੈ ਔਰ ਅਸੀਂ ਇਹਨਾਂ ਦੇ ਕੋਲ ਵੀ ਜੋ ਪਰਮੇਸ਼ਰ ਆਪਣੀ ਮਹਿਮਾ ਨੂੰ ਕਰਾਉਣ ਅਸੀਂ ਔਰ ਵੀ ਆਪਣੇ ਮਨ ਨੂੰ ਲਗਾਵਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਜੈਮਸੀ ਕੀ, ਮੰਮਾ ਜੀ ਨੂੰ ਵੀ ਜੈਮਸੀ ਦੀ, ਪਾਪਾ ਜੀ ਨੂੰ ਵੀ ਜੈਮਸੀ ਦੀ। ਤੋਂ ਪਹਿਲਾਂ ਸਿਸਟਰ ਦੱਸ ਕੇ ਗਏ, ਫਿਰ ਸੈਕਿੰਡ ਸਿਸਟਰ ਜੋ ਉਹਨਾਂ ਦੇ ਮਨ ਵਿੱਚ ਸੀ ਇੱਕ ਪ੍ਰਭੂ ਦੇ ਦਾਸ ਦੀ ਰਿਸਪੈਕਟ, ਉਹ ਜ਼ਾਹਿਰ ਕਰਕੇ ਗਏ ਇਸ ਗੱਲ ਨੂੰ। ਅਸੀਂ ਅੱਜ ਆਏ ਹਾਂ, ਮੈਂ ਘਰੋਂ ਸੋਚਣ ਡੀ ਕਿ ਮੈਂ ਅੱਜ ਕੀ ਬੋਲੂੰਗੀ, ਪਰ ਮੇਰੇ ਮਨ ਵਿੱਚ ਕੁਛ ਗੱਲਾਂ ਪਰਮੇਸ਼ਰ ਲਗਾਉਣ ਡੇ ਕਿ ਤੂੰ ਆ ਬੋਲ, ਪਰ ਮੇਰਾ ਜ਼ਿਆਦਾ ਮਨ ਨਹੀਂ ਹੈਗਾ ਕਿਸੇ ਵੀ ਚੀਜ਼ ਨੂੰ ਬੋਲਣ ਦਾ। ਫਿਰ ਜਦੋਂ ਮੈਂ ਇੱਥੇ ਆਈ, ਮਨਪ੍ਰੀਤ ਜੀ ਨੇ ਕਿਹਾ ਵੀ ਇੱਕ ਸੌਂਗ ਤਿਆਰ ਕਰੋ, ਅਤੇ ਉਸ ਟਾਈਮ ਵੀ ਮੇਰਾ ਇੰਨਾ ਮਨ ਨਹੀਂ ਸੀ ਹੈਗਾ ਕੁਛ ਵੀ ਕਰਨ ਦਾ, ਅਤੇ ਮੈਂ ਕਿਹਾ ਸੀ ਬਸ ਅੱਜ ਜਿੱਦਾਂ ਹੋਊਗਾ ਮੈਂ ਉਹਦੇ ਵਿੱਚ ਪਰਮੇਸ਼ਰ ਦਾ ਆਨੰਦ ਮਨਾਊਂਗੀ। ਅਤੇ ਫਿਰ ਜਦੋਂ ਦੀਦੀ ਆਏ ਤਾਂ ਕਹਿੰਦੇ ਨਹੀਂ ਕਰ, ਮੈਂ ਵਿਸ਼ਵਾਸ ਕਰਦੀ ਕਿ ਪਰਮੇਸ਼ਰ ਤੈਨੂੰ ਦੇਣਗੇ। ਮੈਂ ਕਿਹਾ ਆਮੀ, ਠੀਕ ਹੈ। ਅਤੇ ਫਿਰ ਥੋੜ੍ਹੀ ਦੇਰ ਬਾਅਦ ਹੀ ਇਹ ਬੈਠੇ ਨੇ ਇਹਨਾਂ ਕੋਲੋਂ, ਤੁਸੀਂ ਪੁੱਛ ਸਕਦੇ ਜੇ, ਮੈਂ ਥੋੜ੍ਹੀ ਦੇਰ ਬਾਅਦ ਹੀ ਪ੍ਰੇ 'ਤੇ ਬੈਠੀ ਅਤੇ ਮੇਰੇ ਮਨ ਵਿੱਚ ਨਾ ਇੱਕ ਸੌਂਗ ਆਉਣ ਡਿਆ ਸੀ ਅਚਾਨਕ ਹੀ, ਅਤੇ ਉਹ ਜਿਹੜਾ ਮੈਂ ਸੌਂਗ ਆਪਣੇ ਮੂੰਹ ਤੋਂ ਬੋਲਿਆ ਅਤੇ ਪਰਮੇਸ਼ਰ ਨੇ ਸਾਰਾ ਮੈਨੂੰ ਦੇ ਦਿੱਤਾ। ਅਤੇ ਮੈਂ ਅੱਜ ਇਹ ਚੀਜ਼ ਫੀਲ ਕਰਨ ਦੀ, ਹੈਪੀ ਟੀਚਰਸ ਡੇ, ਇਸ ਵਰਡ ਦਾ ਮੀਨਿੰਗ ਕੀ ਆ, ਟੀਚਰ, ਟੀਚਰ ਕਿੰਨਾ ਇੱਕ ਵੱਡਾ ਵਰਡ ਆ। ਪਰਮੇਸ਼ਰ ਨੇ ਸਾਨੂੰ ਕਿੰਨੇ ਚੰਗੇ ਅਗੂਏ ਦਿੱਤੇ, ਕਿੰਨੇ ਚੰਗੇ ਟੀਚਰ ਦਿੱਤੇ ਆ। ਕਿਉਂਕਿ ਜਦੋਂ ਮੈਂ ਸਕੂਲ ਵਿੱਚ ਪੜ੍ਹਦੀ ਸੀ, ਮੇਰੇ ਸਰ ਹਮੇਸ਼ਾ ਦੱਸਦੇ ਹੁੰਦੇ ਸੀ, ਉਹ ਜਦੋਂ ਵੀ ਸਿਖਾਉਂਦੇ ਹੁੰਦੇ ਸੀ ਤਾਂ ਮੈਨੂੰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਟੀਚਰ ਮਾਰਗ ਦਿਖਾ ਸਕਦਾ ਪਰ ਮਾਰਗ ਦੇ ਨਾਲ ਸਾਡੇ ਨਾਲ ਚੱਲ ਨਹੀਂ ਸਕਦਾ। ਉਹ ਹਮੇਸ਼ਾ ਮੈਨੂੰ ਜਦੋਂ ਕਲਾਸ 'ਚ ਸਾਰਿਆਂ ਨੂੰ ਗੱਲ ਦੱਸਦੇ ਹੁੰਦੇ ਤਾਂ ਮੈਂ ਉਸ ਗੱਲ ਨੂੰ ਸੁਣਦੀ ਹੁੰਦੀ ਹਾਂ। ਉਸ ਸਮੇਂ ਕਈ ਵਾਰ ਐਸੇ ਇੱਦਾਂ ਫਰੈਂਡ ਨਾਲ ਕਈ ਵਾਰ ਭਾਸ਼ਣ ਕਈ ਕਹਿ ਦਿੰਦੇ, ਇੱਦਾਂ ਮੈਨੂੰ ਲੱਗਦਾ ਹੁੰਦਾ ਸੀ, ਪਰ ਮੈਨੂੰ ਬਾਅਦ 'ਚ ਪਤਾ ਲੱਗਾ ਛੋਟੀ ਛੋਟੀ ਗੱਲ ਮੈਨੂੰ ਸਿਖਾਉਂਦੇ ਹੁੰਦੇ ਸੀ। ਉਹ ਇਹ ਵੀ ਕਹਿੰਦੇ ਹੁੰਦੇ ਕਿ ਇਹ ਕਿਹੜੀ ਵੀ ਤੁਹਾਡਾ ਵੱਡਾ ਟੀਚਰ ਆ ਉਹਦੇ ਕੋਲੋਂ ਸਿੱਖੋ, ਉਹ ਵੀ ਸਾਡਾ ਟੀਚਰ ਹੈ। ਹਰੇਕ ਜੋ ਸਿਖਾਉਣ ਵਾਲਾ ਚੰਗੀਆਂ ਚੀਜ਼ਾਂ ਉਹ ਸਾਡਾ ਟੀਚਰ ਆ। ਪ੍ਰਭੂ ਦੇ ਦਾਸ, ਮੈਂ ਕਿੰਨਾ ਸ਼ਬਦਾਂ ਨਾਲ ਪਰਮੇਸ਼ੁਰ ਦੇ ਦਾਸ ਦਾ ਧੰਨਵਾਦ ਕਰਾਂ, ਪਰਮੇਸ਼ੁਰ ਦਾ ਧੰਨਵਾਦ ਕਰਾਂ ਕਿ ਪਰਮੇਸ਼ੁਰ ਨੇ ਸਾਨੂੰ ਇੰਨੇ ਚੰਗੇ ਟੀਚਰ ਦਿੱਤੇ ਆ। ਜੇ ਟੀਚਰ ਤੋਂ ਵੱਧ ਕੇ ਵੀ ਕੋਈ ਸ਼ਬਦ ਹੈਗਾ ਨਾ, ਉਹ ਵੀ ਘੱਟ ਹੈ ਇਹਨਾਂ ਸਾਹਮਣੇ, ਕਿਉਂਕਿ ਇਹ ਪਰਮੇਸ਼ੁਰ ਦੀ ਦਇਆ ਹੈ। ਮੇਰੀ ਲਾਈਫ ਵਿੱਚ ਬੜੇ ਟੀਚਰ ਨੇ, ਪਰ ਸਭ ਤੋਂ ਉੱਤਮ ਇਹ ਨੇ। ਮੇਰੀ ਲਾਈਫ ਵਿੱਚ ਬੜੇ ਟੀਚਰ ਨੇ ਜਿੱਦਾਂ ਮਨਪ੍ਰੀਤ ਦੀਦੀ, ਰੂਬੀ ਦੀਦੀ, ਹਰਪ੍ਰੀਤ ਦੀਦੀ, ਕਵਲ ਦੀਦੀ, ਮੈਂ ਹਮੇਸ਼ਾ ਇਹਨਾਂ ਦੇ ਜੀਵਨ ਵਿੱਚ ਕੁਝ ਨਾ ਕੁਝ ਸਿੱਖਦੀ ਰਹਿੰਦੀ। ਭਾਵੇਂ ਕੁਛ ਨਹੀਂ ਬੋਲਦੇ ਪਰ ਮੈਂ ਫਿਰ ਵੀ ਬੜਾ ਕੁਝ ਸਿੱਖ ਲੈਂਦੀ ਹਾਂ। ਮੈਂ ਕਵਲ ਦੀਦੀ ਇੱਕ ਗੱਲ ਦੇਖੀ ਹੈ ਕਿ ਉਹ ਇੰਨੇ ਜ਼ਿਆਦਾ ਦੀਨ ਹੈ ਨਾ, ਮੈਂ ਬੜੇ ਗੱਲ ਸੋਚਦੀ ਹਾਂ ਕਿ ਹਰ ਗੱਲ ਨੂੰ ਬੜੇ ਦੀਨਤਾ ਨਾਲ ਲੈਂਦੇ, ਬੜਾ ਉਹਨਾਂ ਦੇ ਅੰਦਰ ਇੱਕ ਦੀਨ ਜਿਹਾ ਮਨ ਆ। ਹਰਪ੍ਰੀਤ ਦੀਦੀ ਕੁਛ ਬੋਲਦੇ ਨਹੀਂ ਆ ਪਰ ਮੈਂ ਉਹਨਾਂ ਤੋਂ ਫਿਰ ਵੀ ਬੜਾ ਕੁਝ ਸਿੱਖ ਲੈਂਦੀ ਹਾਂ। ਰੂਬੀ ਦੀਦੀ ਹਮੇਸ਼ਾ ਸਿੰਗਿੰਗ ਬਾਰੇ, ਕਿੱਦਾਂ ਕਰਨਾ, ਵਰਸ਼ਿਪ ਸੌਂਗ ਬਾਰੇ, ਕਿੱਦਾਂ ਖਲੋਣਾ, ਬੜਾ ਕੁਝ ਸਿਖਾਉਂਦੇ। ਮੈਂ ਇਸ ਚੀਜ਼ ਤੋਂ ਬੜਾ ਸਿੱਖਦੀ ਹਾਂ। ਮਨਪ੍ਰੀਤ ਦੀਦੀ ਤੋਂ ਮੈਂ ਬੜਾ ਕੁਝ ਸਿੱਖਦੀ ਹਾਂ, ਜਿੱਦਾਂ ਮੈਨੂੰ ਕਹਿੰਦੇ ਗਵਾਹੀਆਂ ਕਿੱਦਾਂ ਬੋਲਣੀਆਂ, ਗਵਾਹੀਆਂ 'ਚ ਖੜੇ ਕਿੱਦਾਂ ਹੋਣਾ, ਉਹ ਬੜਾ ਕੁਝ ਮੈਨੂੰ ਸਿਖਾਉਂਦੇ ਆ। ਤਾਂ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੇ ਪ੍ਰਭੂ ਯੇਸ਼ੂ ਮਸੀਹ ਦੇ ਨਾਂ 'ਚ। ਔਰ ਵੀ ਤੁਹਾਡੇ ਵਿੱਚ ਉਹ ਜਿਹਦੀ ਵੀ ਚਾਹਤ ਹੈ ਉਹ ਵੀ ਅੱਗੇ ਆ ਸਕਦੇ। ਹਾਲੇਲੂਇਆ।
ਜੈਮਸੀ ਸਾਰੀ ਕਲੇਸੀਆਂ ਨੂੰ, ਜੈਮਸੀ ਮੰਮਾ ਜੀ, ਜੈਮਸੀ ਪਾਪਾ ਜੀ, ਖੁਦਾਵੰਦ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅੱਜ ਦਾ ਦਿਨ ਦਿੱਤਾ, ਅੱਜ ਦੇ ਸਾਹ ਦਿੱਤੇ ਔਰ ਆਪਣੀ ਹਜ਼ੂਰੀ ਵਿੱਚ ਲੈ ਕੇ ਆਏ। ਪਰਮੇਸ਼ੁਰ ਜੀ ਦਾ ਧੰਨਵਾਦ। ਮੈਂ ਪਾਪਾ ਜੀ ਬਾਰੇ ਨਾ ਬਹੁਤ ਹੀ ਆਪਣੀ ਲਾਈਫ ਦੇ ਵਿੱਚ ਪਰਮੇਸ਼ੁਰ ਨੂੰ ਔਰ ਪਾਪਾ ਜੀ ਨੂੰ ਬਹੁਤ ਸਾਰਾ ਪਿਆਰ ਕਰਦੀ ਹਾਂ ਨਾ, ਅਤੇ ਮੈਂ ਪਾਪਾ ਜੀ ਕੋਲ ਕਾਫੀ ਕੁਛ ਸਿੱਖਿਆ ਵਾ। ਜਦੋਂ ਮੇਰੀ ਮੈਰਿਜ ਹੋਈ, ਮੈਂ ਕਾਫੀ ਹਾਲਾਤਾਂ ਦੇ ਵਿੱਚ ਹੀ ਮੇਰਾ ਜੀਵਨ ਮਤਲਬ ਬਹੁਤ ਦੁਖੀ ਸੀ, ਹੈ ਨਾ। ਜਿਵੇਂ ਹਰ ਇੱਕ ਔਰਤ ਚਾਹੁੰਦੀ ਆ ਕਿ ਮਤਲਬ ਉਹ ਆਪਣੇ ਪਤੀ ਨਾਲ ਨਾ ਵਧੀਆ ਤਰੀਕੇ ਨਾਲ ਰਹੇ, ਹੈ ਨਾ, ਜਿਵੇਂ ਕਿ ਖੁਦਾਵੰਦ ਨੇ ਉਹਨੂੰ ਉਹ ਪਤੀ ਦਿੱਤਾ ਵਾ, ਅਤੇ ਮਤਲਬ ਵੀ ਉਹਨਾਂ ਨਾਲ ਵਧੀਆ ਰਹੇ, ਅਤੇ ਹੈ ਨਾ। ਜਦੋਂ ਮੈਨੂੰ ਇਸ ਕਾਫੀ ਮੈਂ ਦੁਖੀ ਸੀ ਜੀ, ਇੱਥੇ ਆਈ ਚਰਚ ਦੇ ਵਿੱਚ, ਮੈਂ ਪਾਪਾ ਜੀ ਕੋਲੋਂ ਕਾਫੀ ਕੁਛ ਸਿੱਖਿਆ, ਪਰਮੇਸ਼ੁਰ ਦੇ ਦਾਸ ਜੀ ਕੋਲੋਂ, ਮਤਲਬ ਜੀਵਨ ਦੀਆਂ ਗੱਲਾਂ, ਪਰਮੇਸ਼ੁਰ ਆਤਮਿਕ ਗੱਲਾਂ ਨੂੰ ਹੈ ਨਾ ਸਿੱਖਿਆ। ਅਤੇ ਮੇਰੀ ਲਾਈਫ ਦੇ ਵਿੱਚ ਮੈਂ ਇਹੋ ਕਹਿੰਦੀ ਹਾਂ ਕਿ ਮੈਂ ਪਾਪਾ ਜੀ ਨੇ ਜੋ ਵੀ ਕੁਛ ਸਿਖਾਇਆ ਮੈਨੂੰ, ਹੈ ਨਾ, ਅਤੇ ਮੈਂ ਉਹ ਸਿੱਖੇ ਦੇ ਅਨੁਸਾਰ ਚੱਲੀ ਹਾਂ। ਰੱਬ ਪਰਮੇਸ਼ੁਰ ਦਾ ਡਰ ਭੈ ਆਪਣੇ ਜੀਵਨ 'ਚ ਰੱਖਿਆ, ਪਰਮੇਸ਼ੁਰ ਦੀ ਹਰ ਇੱਕ ਆਗਿਆ ਮੰਨੀ, ਅਤੇ ਪਾਪਾ ਜੀ ਜਿਵੇਂ ਜਿਵੇਂ ਸਾਨੂੰ ਸਿਖਾਉਂਦੇ ਆ, ਹੈ ਨਾ, ਹਰ ਗੱਲ। ਮੈਂ ਤੁਹਾਨੂੰ ਵੀ ਇਹ ਵੀ ਕਹਿਣਾ ਚਾਹੁੰਦੀ ਕਿ ਜੋ ਵੀ ਤੁਹਾਨੂੰ ਮਤਲਬ ਪਾਪਾ ਜੀ ਸਿਖਾਉਣ ਪਰਮੇਸ਼ੁਰ ਦੇ ਬਾਰੇ, ਉਹ ਤੁਸੀਂ ਹਰ ਰੋਜ਼ ਕਰਨਾ ਵਾ, ਹਰ ਇੱਕ ਨੇ ਕਰਨਾ ਵਾ। ਮੈਂ ਚਾਹੁੰਦੀ ਜਦੋਂ ਤੁਸੀਂ ਪਰਮੇਸ਼ੁਰ ਦੇ ਦਾਸ ਕੋ ਜੋ ਵੀ ਸਾਨੂੰ ਵਚਨ ਦਿੰਦੇ ਨੇ, ਪਰਮੇਸ਼ੁਰ ਰੱਬ ਦੇ ਦਾਸ ਦੇ ਦੁਆਰਾ ਸਾਨੂੰ ਦਿੰਦੇ ਨੇ, ਜੋ ਵੀ ਤੁਸੀਂ ਉਹਨਾਂ ਦੇ ਉੱਤੇ ਚੱਲੋਗੇ ਤਾਂ ਤੁਹਾਡੇ ਜੀਵਨ 'ਚ ਉਹ ਹੋਏਗਾ ਹੀ ਹੋਏਗਾ ਜੋ ਸਾਨੂੰ ਰੱਬ ਦੇ ਦਾਸ ਸਿਖਾਉਂਦੇ ਨੇ। ਔਰ ਪਰਮੇਸ਼ੁਰ ਜੀ ਦਾ ਬਹੁਤ ਸਾਰਾ ਧੰਨਵਾਦ ਕਰਦੇ ਕਿ ਪਰਮੇਸ਼ੁਰ ਸਾਨੂੰ ਬਹੁਤ ਕੁਝ ਉਹਨਾਂ ਦੇ ਦੁਆਰਾ ਸਿਖਾ ਰਹੇ ਨੇ, ਔਰ ਅਸੀਂ ਅੱਗੇ ਵੀ ਆਪਣੀ ਲਾਈਫ ਦੇ ਵਿੱਚ ਜਾ ਰਹੇ ਹਾਂ, ਔਰ ਅੱਗੇ ਵੀ ਅਸੀਂ ਵਿਸ਼ਵਾਸ ਕਰਦੇ ਕਿ ਪਰਮੇਸ਼ੁਰ ਦੇ ਦਾਸ ਦੇ ਦੁਆਰਾ ਸਾਨੂੰ ਮਤਲਬ ਪਰਮੇਸ਼ੁਰ ਅੱਗੇ ਲੈ ਕੇ ਜਾਣਗੇ। ਮੈਂ ਪਰਮੇਸ਼ੁਰ ਜੀ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ, ਰੱਬ ਦਾ, ਰੱਬ ਦੇ ਦਾਸਾਂ ਜੀ ਦਾ, ਰੱਬ ਦੇ ਦਾਸਨੀ ਦਾ, ਔਰ ਸਾਰੀ ਕਲੇਸੀਆ ਜੀ ਦਾ। ਆਮੀਨ। ਤਾਂ ਠੀਕ ਹੈ, ਪਰਮੇਸ਼ੁਰ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਔਰ ਜਿੰਨਿਆਂ ਨੇ ਵੀ ਆਪਣੇ ਮਨ ਨੂੰ ਖੋਲਿਆ, ਕਿਉਂਕਿ ਇਸ ਸਭ ਦੇ ਜੀਵਨ ਦੇ ਵਿੱਚ ਉਹਨਾਂ ਦਾ ਕੀ ਹੈ, ਇੱਕ ਪ੍ਰੇਮ ਸੀ ਜੋ ਕਿ ਸਾਡੇ ਸਪਿਰਚੁਅਲ ਫਾਦਰ ਜੀ ਔਰ ਦੇ ਲਈ, ਕਿਉਂਕਿ ਜੋ ਕੁਛ ਵੀ ਪਰਮੇਸ਼ੁਰ ਅੱਜ ਸਾਡੇ ਜੀਵਨ 'ਚ ਕਰ ਰਿਹਾ, ਇਹ ਉਹਨਾਂ ਦੀ ਮਿਹਨਤ ਆ। ਔਰ ਮੈਂ ਵੀ ਥੋੜ੍ਹਾ ਜਿਹਾ ਦੱਸਣਾ ਚਾਹਾਂਗੀ, ਕਿਉਂਕਿ ਪਰਮੇਸ਼ੁਰ ਹਮੇਸ਼ਾ ਸਾਨੂੰ ਅਗਰ ਚੁਣਦੇ ਆ ਤਾਂ ਉਹ ਕਦੀ ਵੀ ਸਾਡੇ ਜੀਵਨ 'ਚ ਕੁਝ ਨੋਰਮਲ ਮਨ ਦੇ ਨਾਲ ਨਹੀਂ, ਪਰਮੇਸ਼ੁਰ ਨੇ ਕੁਝ ਸਾਡੇ ਲਈ ਬੜਾ ਖਾਸ ਸੋਚਿਆ ਵਾ, ਇਸ ਲਈ ਪਰਮੇਸ਼ੁਰ ਨੇ ਸਾਨੂੰ ਚੁਣਿਆ ਵਾ। ਔਰ ਜੋ ਖੁਦਾ ਨੇ ਸਾਨੂੰ ਆਪਣੇ ਟੀਚਰ ਦਿੱਤੇ, ਅਗਵੇ ਦਿੱਤੇ, ਸਾਡੇ ਲਈ ਠਹਿਰਾਏ ਆ, ਤਾਂ ਇਹ ਪਰਮੇਸ਼ੁਰ ਦਾ ਬੜਾ ਵੱਡਾ ਫਜ਼ਲ ਆ, ਅਨੁਗ੍ਰਹਿ ਵਾ। ਕਿਉਂਕਿ ਜਿਵੇਂ ਬਹੁਤ ਸਾਰੇ ਲੋਕ ਸੋਚਦੇ ਕਿ ਸੰਸਾਰ ਦੇ ਵਿੱਚ ਜਿਵੇਂ ਕੁਛ ਲੋਕ ਕੁਛ ਵੀ ਸਿੱਖਦੇ ਆ, ਜਿਵੇਂ ਮੰਨ ਲਓ ਇਲੈਕਟ੍ਰੀਸ਼ਨ ਦਾ ਕੰਮ ਸਿੱਖ ਰਿਹਾ ਕੋਈ ਵੀ ਕਿਸੇ ਜਗ੍ਹਾ ਤੇ ਜਾਂ ਕਿਸੇ ਸ਼ੌਪ ਤੇ ਲੱਗਾ ਵਾ, ਤਾਂ ਸੋਚਦੇ ਕਿ ਸਾਡਾ ਕੀ ਆ, ਉਸਤਾਦ ਆ, ਸਾਡਾ ਗੁਰੂ ਆ, ਸਾਡਾ ਸ਼ਿਕਸ਼ਕ ਆ। ਪਰ ਅਗਰ ਅੱਜ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਆ ਰਹੇ ਹੋ, ਤੁਸੀਂ ਪਰਮੇਸ਼ੁਰ ਦੇ ਕੋਲੋਂ ਸਿੱਖ ਰਹੇ ਹੋ, ਤਾਂ ਅਗਰ ਪਰਮੇਸ਼ੁਰ ਆਪਣੇ ਅਗਵਾ ਨੂੰ ਖੜਾ ਨਾ ਕਰੇਗਾ, ਅਗਰ ਪਰਮੇਸ਼ੁਰ ਨੇ ਆਪਣੇ ਦਾਸ ਨੂੰ ਅਭਿਸ਼ਿਕਤ ਨਾ ਕੀਤਾ ਹੁੰਦਾ, ਤਾਂ ਫਿਰ ਅਸੀਂ ਕਿਸ ਤੋਂ ਸਿੱਖਦੇ, ਫਿਰ ਸਾਨੂੰ ਕੌਣ ਸਿਖਾਉਣ ਵਾਲਾ ਹੁੰਦਾ। ਅੱਜ ਅਗਰ ਖੁਦਾ ਨੇ ਆਪਣੇ ਦਾਸ ਨੂੰ ਖੜਾ ਕੀਤਾ ਵਾ, ਠਹਿਰਾਇਆ ਵਾ ਇਸ ਮਿਨਿਸਟਰੀ ਦੇ ਲਈ, ਤਾਂ ਸੱਚਮੁੱਚ ਪਰਮੇਸ਼ੁਰ ਅੱਜ ਸਾਨੂੰ ਉਹਨਾਂ ਦੇ ਮੁਖ ਤੋਂ ਇੱਕ ਇੱਕ ਵਚਨ ਸਿਖਾਉਂਦੇ ਆ। ਔਰ ਮੈਂ ਬਹੁਤ ਜ਼ਿਆਦਾ ਉਹਨਾਂ ਦੇ ਜੀਵਨ ਨੂੰ ਬੜੇ ਨਜ਼ਦੀਕ ਤੇ ਹੋ ਕੇ ਵੇਖਿਆ, ਉਹਨਾਂ ਦੇ ਨੇੜੇ ਹੋ ਕੇ ਦੇਖਿਆ ਕਿ ਉਹ ਜਿੰਨੇ ਵੀ ਇਸ ਮੰਡਲੀ ਦੇ ਲੋਕ ਆ, ਜਿੰਨੇ ਵੀ ਇੱਥੇ ਆ ਰਹੇ ਆ, ਤਾਂ ਲੋਕਾਂ ਦੇ ਨਾਲ, ਹੈ ਨਾ, ਇੱਕ ਇੱਕ ਫੈਮਿਲੀ ਨਾਲ, ਇੱਕ ਇੱਕ ਪਰਿਵਾਰ ਦੇ ਨਾਲ ਉਹ ਕਿੰਨਾ ਪ੍ਰੇਮ ਕਰਦੇ ਆ, ਇੱਕ ਇੱਕ ਦੇ ਕਿੰਨੀ ਮਤਲਬ, ਜਿਵੇਂ ਵਚਨ 'ਚ ਲਿਖਿਆ ਕਿ ਤੁਸੀਂ ਆਪਣੇ ਹਿੱਤ ਲਈ ਨਹੀਂ, ਤੁਸੀਂ ਦੂਸਰਿਆਂ ਦੇ ਹਿੱਤ ਲਈ ਵੀ ਕੀ ਸੋਚੋ। ਤਾਂ ਇੱਕ ਇੱਕ ਦੇ ਲਈ ਸੋਚਦੇ ਆ ਕਿ ਇਹ ਪਰਿਵਾਰ ਨੂੰ ਦੱਸੋ, ਇਹਨਾਂ ਨੂੰ ਬੁਲਾਓ, ਇਹਨਾਂ ਦੀ ਆਹ ਪ੍ਰੋਬਲਮ ਆ, ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋ ਜਾਵੇ, ਸ਼ੈਤਾਨ ਇਹਨਾਂ ਦੇ ਜੀਵਨ ਦੇ ਵਿੱਚ ਕੋਈ ਜੁਕਤੀ ਨਾ ਕਰ ਜਾਵੇ, ਤਾਂ ਇਹਨਾਂ ਨੂੰ ਦੱਸੋ, ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਮੀਟਿੰਗ ਕਰੀਏ, ਇਹਨਾਂ ਨੂੰ ਮਿਲੀਏ। ਕਿਉਂ ਸੋਚਦੇ ਆ ਕਿ ਉਹਨਾਂ ਨੂੰ ਕੀ ਜ਼ਰੂਰਤ ਆ, ਪਰ ਉਹਨਾਂ ਨੇ
ਉਹ ਉਸ ਵਚਨ ਨੂੰ ਪੂਰਾ ਕਰ ਰਿਹਾ ਜੋ ਖੁਦਾ ਨੇ ਉਹਨਾਂ ਨੂੰ ਦਿੱਤਾ, ਉਹਨਾਂ ਨੂੰ ਖੜਾ ਕੀਤਾ ਵਾ। ਸੇਮ ਅਗਰ ਅੱਜ ਤੁਸੀਂ ਖੁਦ ਵੀ ਆਪਣੇ ਜੀਵਨ ਨੂੰ ਦੇਖ ਰਹੇ ਜੋ, ਤੁਸੀਂ ਪ੍ਰੈਕਟੀਕਲ ਕਰਦੇ ਜੋ ਕਿ ਜਦ ਤੁਸੀਂ ਹਾਲਾਤ ਵਿੱਚ ਹੁੰਦੇ, ਪਰੇਸ਼ਾਨ ਹੁੰਦੇ ਜੋ, ਜਾਂ ਫਿਰ ਤੁਸੀਂ ਜਦੋਂ ਜ਼ਿਆਦਾ ਸੋਚਦੇ ਜੋ, ਤੁਹਾਡੇ ਜੀਵਨ 'ਚ ਕਈ ਵਾਰੀ ਡਿਪਰੈਸ਼ਨ ਆ ਜਾਂਦਾ, ਬੋਝ ਆ ਜਾਂਦਾ ਵਾ, ਤਾਂ ਬਹੁਤ ਸਾਰੇ ਲੋਕ ਜੋ ਕਾਲ ਕਰਦੇ, ਅਸੀਂ ਮਿਲਣਾ ਚਾਹੁੰਦੇ ਹਾਂ, ਅਸੀਂ ਪਰਸਨਲ ਆਉਣਾ ਚਾਹੁੰਦੇ ਹਾਂ, ਪਰ ਕਈ ਵਾਰੀ ਅਗਰ ਸਮਾਂ ਨਹੀਂ ਹੁੰਦਾ ਤਾਂ ਬਾਰ ਬਾਰ ਕਾਲ ਵੀ ਕਰਦੇ ਕਿ ਸਾਡੀ ਫੋਨ 'ਤੇ ਕੀ ਕਰੋ, ਗੱਲ ਕਰਵਾਈ ਜਾਏ। ਅਗਰ ਦੇਖੋ ਪਰਮੇਸ਼ੁਰ ਨੇ ਆਪਣੇ ਦਾਸ ਨੂੰ ਖੜਾ ਕੀਤਾ ਵਾ ਤਾਂ ਫ੍ਰੀ ਤਾਂ ਨਹੀਂ ਨਾ, ਪਰ ਫਿਰ ਵੀ ਉਹ ਇੱਕ ਇੱਕ ਦੇ ਲਈ ਕੀ ਕਰ ਰਿਹਾ, ਸੋਚਦੇ ਆ, ਕਿੰਨੀ ਮਿਹਨਤ ਕਰਦੇ ਆ, ਉਹ ਇੱਕ ਇੱਕ ਦੇ ਬਾਰੇ ਪੁੱਛਦੇ ਆ, ਉਹਨਾਂ ਨੂੰ ਸਿਖਾਉਂਦੇ ਆ। ਔਰ ਸੱਚਮੁੱਚ ਇਹ ਪਰਮੇਸ਼ੁਰ ਦੇ ਦਾਸ ਸਾਡੇ ਜੀਵਨ 'ਚ ਅਗਰ ਖੁਦਾ ਨੇ ਦਿੱਤੇ ਆ ਤਾਂ ਨੋਰਮਲ ਨਹੀਂ ਆ, ਸੱਚਮੁੱਚ ਇਹ ਪਰਮੇਸ਼ੁਰ ਦੀ ਬੜੀ ਵੱਡੀ ਗ੍ਰੇਸ ਆ, ਇਹ ਪਰਮੇਸ਼ੁਰ ਦਾ ਬੜਾ ਵੱਡਾ ਫਜ਼ਲ ਆ। ਕਿਉਂਕਿ ਤੁਹਾਨੂੰ ਸ਼ਾਇਦ ਕਈ ਵਾਰੀ ਤੁਸੀਂ ਸੋਚਦੇ ਹੋਗੇ ਕਿ ਸ਼ਾਇਦ ਅਸੀਂ ਆ ਗਏ ਹਾਂ, ਸਿੱਖ ਲਿਆ, ਬਸ ਠੀਕ ਆ, ਪਰ ਨਹੀਂ, ਜਦੋਂ ਸਾਰਾ ਸਾਰਾ ਦਿਨ ਪ੍ਰੇਅਰ ਵਿੱਚ ਬੈਠਦੇ ਆ, ਪਰਮੇਸ਼ੁਰ ਦੇ ਨਾਲ ਆਪਣੇ ਮਨ ਨੂੰ ਲਗਾਉਂਦੇ ਆ, ਘੁਟਨੇ ਟੇਕ ਕੇ ਇੱਕ ਇੱਕ ਦੇ ਪਰਿਵਾਰ ਲਈ ਮੰਗਦੇ ਆ, ਤਾਂ ਹੀ ਤਾਂ ਇਹਨਾਂ ਦਿਨਾਂ 'ਚ ਤੁਸੀਂ ਦੇਖ ਰਹੇ ਕਿ ਪਰਮੇਸ਼ੁਰ ਉਹਨਾਂ ਨੂੰ, ਜੋ ਲੋਕ ਇਸ ਮੰਡਲੀ ਵਿੱਚ ਆ ਰਹੇ ਆ, ਤਾਂ ਪਰਮੇਸ਼ੁਰ ਉਹਨਾਂ ਨੂੰ ਦਿਖਾਉਂਦੇ ਆ ਇਸ ਪਰਿਵਾਰ ਦੇ ਲਈ, ਇਸ ਪਰਿਵਾਰ ਦੇ ਲਈ ਕਿ ਇਹਨਾਂ ਨੂੰ ਬੁਲਾਓ, ਆਹ ਪਰਿਵਾਰ ਇੱਦਾਂ ਵਾ, ਇਹਨਾਂ ਦੇ ਜੀਵਨ 'ਚ ਆ ਬਲੈਸਿੰਗ ਕਿਉਂ ਨਹੀਂ ਆ ਰਹੀ, ਇਹਦਾ ਕੀ ਕਾਰਨ ਆ, ਕਿਉਂ ਦੱਸ ਰਹੇ ਆ, ਕਿਉਂਕਿ ਇੱਕ ਆਤਮਿਕ ਵਿਸ਼ਾ ਵਾ ਜੋ ਇੱਕ ਆਤਮਾ ਦੇ ਵਿੱਚ ਹੋ ਕੇ ਚੱਲਦੇ ਆ। ਇਸ ਲਈ ਹਮੇਸ਼ਾ ਉਹ ਸਾਨੂੰ ਸਿਖਾਉਂਦੇ, ਸਾਨੂੰ ਡਾਂਟਦੇ ਆ, ਸਾਨੂੰ ਦੱਸਦੇ ਆ, ਜਿਵੇਂ ਸ਼ਰਨ ਨੇ ਦੱਸਿਆ ਕਿ ਜਦੋਂ ਵੀ ਪਰਮੇਸ਼ੁਰ ਦੇ ਦਾਸ ਸਾਡੇ ਟੀਚਰ ਸਾਨੂੰ ਕਈ ਵਾਰੀ ਡਾਂਟਦੇ ਤੇ ਸਾਨੂੰ ਹਨਾ ਅਸੀਂ ਖੜੇ ਨਹੀਂ ਹੋ ਪਾਉਂਦੇ ਹਨਾ, ਤਾਂ ਇਹ ਨਹੀਂ ਕਿ ਇੱਕ ਨੂੰ, ਮਤਲਬ ਉਹ ਸਾਰਿਆਂ ਨੂੰ ਸਿਖਾਉਂਦੇ ਆ, ਪਰ ਅਸੀਂ ਇਸ ਕਰਕੇ ਅਸੀਂ ਸ਼ਾਇਦ ਸਾਨੂੰ ਗੁੱਸਾ ਆਉਂਦਾ ਕਿਉਂਕਿ ਅਸੀਂ ਅੱਜ ਵੀ ਪੂਰੀ ਤਰ੍ਹਾਂ ਸ਼ਾਇਦ ਅਸੀਂ ਆਤਮਿਕਤਾ 'ਚ ਨਹੀਂ ਆ, ਅੱਜ ਵੀ ਅਸੀਂ ਸਰੀਰ ਵਿੱਚ ਆ, ਇਸ ਕਰਕੇ ਅਸੀਂ ਉਹਨਾਂ ਦੀਆਂ ਕਈ ਬਹੁਤ ਸਾਰੀਆਂ ਗੱਲਾਂ ਦਾ ਕੀ ਕਰਦੇ ਹਾਂ, ਸਾਨੂੰ ਗੁੱਸਾ ਆ ਜਾਂਦਾ ਵਾ ਕਿ ਸਾਨੂੰ ਕਿਉਂ ਸਿਖਾਉਂਦੇ ਆ। ਪਰ ਅਗਰ ਉਹ ਸਾਨੂੰ ਨਹੀਂ ਸਿਖਾਉਣਗੇ ਤਾਂ ਫਿਰ ਸਾਨੂੰ ਕੌਣ ਆ ਕੇ ਦੱਸੇਗਾ, ਕਿਉਂਕਿ ਪਰਮੇਸ਼ੁਰ ਨੇ ਅਗਰ ਉਹਨਾਂ ਨੂੰ ਉਹਨਾਂ ਦੀ ਚੋਣ ਕੀਤੀ ਆ ਤੇ ਪਰਮੇਸ਼ੁਰ ਦੇ ਦਾਸ ਹੀ ਸਾਨੂੰ ਦੱਸਣਗੇ, ਉਹੀ ਸਾਨੂੰ ਸਿਖਾਉਣਗੇ। ਕਿਉਂਕਿ ਪਿਛਲੇ ਦਿਨਾਂ ਵਿੱਚ ਮੈਂ ਵੀ ਕੁਛ ਚੀਜ਼ਾਂ ਦੇ ਵਿੱਚ ਮੇਰੇ ਕੋਲ ਨਹੀਂ ਸਹੀ ਹੋ ਰਿਹਾ, ਤਾਂ ਮੈਨੂੰ ਵੀ ਉਹਨਾਂ ਨੇ ਸਿਖਾਇਆ, ਦੱਸਿਆ, ਔਰ ਮੈਂ ਵੀ ਮਤਲਬ ਬਹੁਤ ਜ਼ਿਆਦਾ ਉਸ ਚੀਜ਼ ਦੇ ਵਿੱਚ ਮੇਰਾ ਮਨ, ਮਤਲਬ ਮੈਂ ਇਸ ਚੀਜ਼ ਦੇ ਵਿੱਚ ਨਹੀਂ ਕਿ ਮਤਲਬ ਉਹਨਾਂ ਨੇ ਮੈਨੂੰ ਡਾਂਟਿਆ, ਮੈਂ ਇਸ ਚੀਜ਼ ਦੇ ਵਿੱਚ ਮੇਰਾ ਮਨ ਨਿਰਾਸ਼ ਹੋਇਆ ਕਿ ਮਤਲਬ ਬਾਰ ਬਾਰ ਉਹਨਾਂ ਦੇ ਸਿਖਾਉਣ ਦੇ ਕਾਰਨ ਵੀ ਸਾਡੀ ਕੋਈ ਗਲਤੀ ਕਿਉਂ ਹੋ ਰਹੀ ਆ, ਇਹ ਚੀਜ਼ ਸਾਡੀ ਸਹੀ ਕਿਉਂ ਨਹੀਂ ਹੋ ਰਹੀ, ਮਤਲਬ ਇੰਨੀਆਂ ਸਾਰੀਆਂ ਚੀਜ਼ਾਂ ਪਰਮੇਸ਼ੁਰ ਤੁਸੀਂ ਮੇਰੇ ਕੋਲ ਕਰਵਾਉਂਦੇ ਜੋ, ਤੁਸੀਂ ਹਰ ਇੱਕ ਚੀਜ਼ ਲਈ ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰੀ, ਫਿਰ ਆ ਅੱਜ ਮਤਲਬ ਜੋ ਇਸ ਇਹਨਾਂ ਦਿਨਾਂ ਵਿੱਚ ਇਹ ਵਿਸ਼ਾ ਵਾ, ਇਹ ਚੀਜ਼ ਮੇਰੇ ਕੋਲੋਂ ਕਿਉਂ ਨਹੀਂ ਹੋ ਰਹੀ, ਤਾਂ ਜਿਹਦੇ ਕਰਕੇ ਮੇਰਾ ਮਨ ਬੜਾ ਜ਼ਿਆਦਾ ਨਿਰਾਸ਼ ਹੋਇਆ। ਪਰ ਤੁਸੀਂ ਮੰਨੋਗੇ ਨਹੀਂ, ਮੈਨੂੰ ਸਿਖਾਉਣ ਦੇ ਲਈ ਰਾਤ ਦੇ 1.5 ਘੰਟਾ ਮੇਰੇ ਤੇ ਲਾਇਆ ਹੋਣਾ ਵਾ, ਤਾਂ ਸੱਚਮੁੱਚ ਦੇਖੋ ਕਿ ਕੌਣ ਸਾਡੇ ਲਈ ਵਿਹਲਾ ਬੈਠਾ ਜਿਹੜਾ ਇੰਨਾ ਇੰਨਾ ਸਮਾਂ ਸਾਨੂੰ ਸਿਖਾਉਣ, ਜਦਕਿ ਉਹ ਸਮਾਂ ਪਰਮੇਸ਼ੁਰ ਦੇ ਦਾਸ ਦਾ ਪ੍ਰੇਅਰ ਦਾ ਹੀ, ਜਿਹੜਾ ਉਹਨਾਂ ਨੇ ਫਿਰ ਤੋਂ ਮੈਨੂੰ ਸਿਖਾਇਆ ਕਿ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਹੈ ਕਿ ਮੈਂ ਮਤਲਬ ਨਿਰਾਸ਼ ਹੋ ਗਈ ਕਿ ਉਹਨਾਂ ਨੇ ਮੈਨੂੰ ਥੋੜ੍ਹਾ ਡਾਂਟਿਆ ਜਾਂ ਸਮਝਾਇਆ, ਪਰ ਵਚਨ ਕਹਿੰਦਾ ਕਿ ਵਚਨ ਦੇ ਅਨੁਸਾਰ ਪਰਮੇਸ਼ੁਰ ਨੇ ਦੱਸਿਆ ਵਾ, ਤਾੜਨਾ ਸੁਧਾਰਨਾ ਪਰਮੇਸ਼ੁਰ ਦੇ ਵਚਨ ਤੋਂ ਵਾ। ਤੋ ਸੱਚਮੁੱਚ ਉਸ 1.5 ਘੰਟੇ ਵਿੱਚ ਜਿਹੜੀਆਂ ਉਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਸ਼ਾਇਦ ਜਿਸ ਦਿਨ ਟੀਮ ਦੇ ਨਾਲ ਉਹ ਸਾਰੀਆਂ ਗੱਲਾਂ ਕੀਤੀਆਂ, ਉਹ ਗੱਲਾਂ ਇਹਨਾਂ ਦੇ ਨਾਲ ਨਹੀਂ ਹੋਈਆਂ ਜਿਹੜੀਆਂ ਕਿ ਪਰਮੇਸ਼ੁਰ ਨੇ ਆਪਣੇ ਦਾਸ ਦੇ ਦੁਆਰਾ ਮੈਨੂੰ ਸਿਖਾਈਆਂ, ਕਿਉਂਕਿ ਮੈਂ ਜਾਣਦੀ ਹਾਂ। ਔਰ ਸੱਚਮੁੱਚ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਕਦੇ ਵੀ ਆਪਣੇ ਅਗੂਆਂ ਨੂੰ ਨੋਰਮਲ ਨਾ ਸਮਝੋ, ਉਹ ਇੱਕ ਇੱਕ ਦੀ ਬੜੀ ਜ਼ਿਆਦਾ ਮਤਲਬ ਇਹ ਚਾਹੁੰਦੇ ਆ ਕਿ ਇੱਕ ਇੱਕ ਦਾ ਜੀਵਨ ਬਲੈਸਡ ਹੋਵੇ, ਇੱਕ ਇੱਕ ਦੇ ਜੀਵਨ ਦੇ ਵਿੱਚ ਪਰਮੇਸ਼ੁਰ ਦੀ ਮਹਿਮਾ ਪ੍ਰਗਟ ਹੋਵੇ, ਕਿਉਂਕਿ ਉਹ ਕਦੇ ਨਹੀਂ ਚਾਹੁੰਦੇ ਕਿ ਪਰਮੇਸ਼ੁਰ ਦਾ ਕੰਮ ਨੋਰਮਲ ਤਰੀਕੇ ਨਾਲ ਹੋਵੇ, ਕਿ ਬਸ ਅਸੀਂ ਆ ਗਏ ਚਲ ਗਏ ਠੀਕ ਆ,
ਨਹੀਂ, ਉਹ ਚਾਹੁੰਦੇ ਆ ਕਿ ਅਗਰ ਤੁਸੀਂ ਕਰ ਰਹੇ ਜੋ ਤੇ ਉਹਦਾ ਪ੍ਰਤੀਫਲ ਤੁਹਾਡੇ ਜੀਵਨ ਚ ਆਵੇ। ਜਿਵੇਂ ਸਾਨੂੰ ਵੀ ਸਿਖਾਉਂਦੇ ਪੂਰੀ ਟੀਮ ਨੂੰ ਕਿ ਜੇ ਤੁਸੀਂ ਪਰਮੇਸ਼ੁਰ ਦੇ ਵਿੱਚ ਲੱਗੇ ਜੋ, ਕੁਛ ਕਰ ਰਹੇ ਜੋ, ਤੁਸੀਂ ਆਉਂਦੇ ਜੋ, ਫਿਰ ਜਾਂਦੇ ਜੋ, ਕਰ ਰਹੇ ਜੋ, ਤਾਂ ਉਹ ਚਾਹੁੰਦੇ ਆ ਕਿ ਪਰਮੇਸ਼ੁਰ ਦੀ ਜਿਹੜੀ ਤੁਹਾਡੇ ਜੀਵਨ ਚ ਇੱਕ ਆਸ਼ਾ ਵਾ ਜੋ ਪਰਮੇਸ਼ੁਰ ਚਾਹੁੰਦੇ ਤਾਂ ਫਿਰ ਪੂਰੀ ਹੋਣੀ ਚਾਹੀਦੀ ਆ। ਇਹ ਨਹੀਂ ਕਿ ਮਤਲਬ ਬਸ ਠੀਕ ਆ ਟਾਈਮ ਪਾਸ ਅਸੀਂ ਕਰ ਦਿੱਤਾ, ਅਗਰ ਅਸੀਂ ਖੜੇ ਹੋ ਗਏ ਤਾਂ ਬਸ ਬੋਲਿਆ ਠੀਕ ਆ, ਨਹੀਂ। ਉਹ ਇਸ ਕਰਕੇ ਹਮੇਸ਼ਾ ਸਾਨੂੰ ਡਾਂਟਦੇ ਵੀ ਆ, ਸਿਖਾਉਂਦੇ ਆ, ਪਰ ਡਾਂਟ ਦੇ ਵਿੱਚ ਹੀ ਸਾਡਾ ਪ੍ਰੇਮ ਆ। ਜਿਵੇਂ ਤੁਹਾਡੇ ਪੇਰੈਂਟਸ ਤੁਹਾਡੇ ਬੱਚੇ ਆ, ਤੁਸੀਂ ਵੀ ਉਹਨਾਂ ਨੂੰ ਸਿਖਾਉਂਦੇ ਜੋ, ਡਾਂਟਦੇ ਜੋ, ਤਾਂ ਐਵੇਂ ਹੀ ਪਰਮੇਸ਼ੁਰ ਨੇ ਅਗਰ ਸਾਨੂੰ ਆਪਣੇ ਅਗਵੇ ਸਾਨੂੰ ਆਪਣੇ ਟੀਚਰ ਦਿੱਤੇ ਆ, ਤਾਂ ਸਾਡੀ ਅਗਰ ਤਾੜਨਾ ਕਰ ਰਹੇ ਆ, ਤਾਂ ਬਹੁਤ ਸਾਰੇ ਲੋਕ ਤੋਂ ਇਹਨਾਂ ਗੱਲਾਂ ਨੂੰ ਦੇਖ ਕੇ ਕੀ ਆ, ਅੱਜ ਇਸ ਮਨਿਸਟਰੀ ਤੋਂ ਕੀ ਆ ਛੱਡ ਗਏ ਆ, ਕਿ ਸ਼ਾਇਦ ਸਾਨੂੰ ਮਿਲਦੇ ਨਹੀਂ ਆ, ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਕਈ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਉਹ ਕੀ ਅੱਜ ਪਰਮੇਸ਼ੁਰ ਤੋਂ ਕੀ ਆ ਦੂਰ ਹੋ ਗਿਆ। ਪਰ ਨਹੀਂ, ਮੈਂ ਵਿਸ਼ਵਾਸ ਕਰਦੀ ਹਾਂ ਕਿ ਅਗਰ ਜੋ ਲੋਕ ਅੱਜ ਇਸ ਜਗ੍ਹਾ ਤੇ ਆ ਉਹਨਾਂ ਨੇ ਅੱਛੇ ਨਾਲ ਸਮਝ ਲਿਆ ਹੋਏਗਾ ਕਿ ਇੱਕ ਜਿਹੜੇ ਸਾਡੇ ਲਈ ਦਾਸ ਆ ਉਹ ਸਾਡੇ ਜੀਵਨ 'ਚ ਟੀਚਰ, ਸਾਡੇ ਅਗਵੇ ਸਾਨੂੰ ਸਿਖਾਉਂਦੇ ਆ, ਉਹਨਾਂ ਦੀ ਸਾਡੇ ਜੀਵਨ 'ਚ ਕਿੰਨੀ ਵੱਡੀ ਅਹਿਮੀਅਤ ਆ, ਕਿੰਨਾ ਇੱਕ ਪਰਮੇਸ਼ੁਰ ਦੇ ਇੱਕ ਮਤਲਬ ਪਰਮੇਸ਼ੁਰ ਦੀ ਇੱਕ ਮੈਂ ਦੱਸ ਨਹੀਂ ਸਕਦੀ ਉਹਨਾਂ ਸ਼ਬਦਾਂ ਦੇ ਨਾਲ ਕਿ ਪਰਮੇਸ਼ੁਰ ਨੇ ਜੋ ਉਹਨਾਂ ਨੂੰ ਖੜਾ ਕੀਤਾ ਵਾ ਨੋਰਮਲ ਨਹੀਂ ਆ। ਅਗਰ ਤੁਸੀਂ ਅੱਜ ਆਏ ਜੋ, ਤੁਸੀਂ ਸਭਨਾਂ ਨੇ ਅੱਜ ਸੁਣਿਆ ਵਾ, ਤਾਂ ਸੱਚਮੁੱਚ ਮੈਂ ਵਿਸ਼ਵਾਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਦ ਤੱਕ ਤੁਹਾਡੇ ਜੀਵਨ 'ਚ ਸਵਾਸ ਆ, ਤੁਹਾਡੇ ਸਾਹ ਆ, ਅਤੇ ਸਦਾ ਹੀ ਪਰਮੇਸ਼ੁਰ ਦੇ ਦਾਸ ਦੇ ਪ੍ਰਤੀ ਤੁਹਾਡੀ ਉਹ ਰਿਸਪੈਕਟ, ਉਹ ਆਦਰ ਤੁਹਾਡੇ ਜੀਵਨ 'ਚ ਕੀ ਆ ਬਣਿਆ ਰਹਿਣਾ ਚਾਹੀਦਾ ਵਾ, ਤਾਂ ਕਿ ਪਰਮੇਸ਼ੁਰ ਵਿੱਚ ਜਿਹੜੀ ਤੁਸੀਂ ਮਿਹਨਤ ਕਰ ਰਹੇ ਇਹਦਾ ਪ੍ਰਤੀਫਲ ਪਰਮੇਸ਼ੁਰ ਤੁਹਾਨੂੰ ਦੇਣਗੇ। ਹਾਲੇਲੂਇਆ, ਹਾਲੇਲੂਇਆ, ਪ੍ਰੇਜ਼ ਦ ਲਾਰਡ ਐਵਰੀਵਨ। ਸੱਚਮੇ ਪਰਮੇਸ਼ੁਰ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਅੱਛੇ ਦਿਨ ਦੇ ਲਈ ਜਿਹੜਾ ਪਰਮੇਸ਼ੁਰ ਨੇ ਸਾਨੂੰ ਦਿੱਤਾ ਆ, ਔਰ ਮੈਂ ਖੁਦਾ ਦਾ ਸੱਚਮੁੱਚ ਬੜਾ ਧੰਨਵਾਦ ਕਰਦੀ ਕਿ ਪਰਮੇਸ਼ੁਰ ਇਸ ਜਗ੍ਹਾ 'ਤੇ ਲੈ ਕੇ ਆਏ ਤੁਹਾਡੇ ਵਿੱਚ, ਔਰ ਅੱਜ ਦੇ ਇਸ ਦਿਨ ਦੇ ਲਈ ਵੀ ਪਰਮੇਸ਼ੁਰ ਦਾ ਬੜਾ ਧੰਨਵਾਦ ਕਿ ਪਰਮੇਸ਼ੁਰ ਨੇ ਹੈ ਨਾ ਇਸ ਖਾਸ ਦਿਨ ਨੂੰ ਬਣਾਇਆ। ਤਾਂ ਮੇਰੇ ਵੱਲੋਂ ਵੀ ਖੁਦਾ ਦੇ ਦਾਸ ਨੂੰ ਹੈਪੀਐਸਟ ਟੀਚਰਸ ਡੇ, ਕਿਉਂਕਿ ਸੱਚਮੁੱਚ ਪਰਮੇਸ਼ੁਰ ਦੇ ਵਚਨ 'ਚ ਵੀ ਜਿਸ ਤਰ੍ਹਾਂ ਲਿਖਿਆ ਕਿ ਇੱਕ ਪਤਨੀ ਦਾ ਸਿਰ ਕੀ ਆ, ਉਹਦਾ ਪਤੀ ਆ, ਹੈ ਨਾ। ਤਾਂ ਮੇਰੇ ਵੀ ਟੀਚਰ ਆ, ਹੈ ਨਾ, ਤਾਂ ਇਸ ਲਈ ਮੈਂ ਵੀ ਉਹਨਾਂ ਨੂੰ ਵਿਸ਼ ਕਰਦੀ, ਔਰ ਮੈਂ ਵੀ ਇਸ ਚਾਹ ਅਤੇ ਵਿਸ਼ਵਾਸ 'ਚ ਆ ਕਿ ਪਰਮੇਸ਼ੁਰ ਸੱਚਮੁੱਚ ਜਿੱਦਾਂ ਉਹਨਾਂ ਨੂੰ ਇਸਤੇਮਾਲ ਕਰ ਰਿਹਾ, ਔਰ ਵੀ ਅੱਗੇ ਵੀ ਬਹੁਤ ਸਾਰੀਆਂ ਰੂਹਾਂ ਦੇ ਲਈ, ਬਹੁਤ ਸਾਰੇ ਜੀਵਨਾਂ ਦੇ ਲਈ ਪਰਮੇਸ਼ੁਰ ਉਹਨਾਂ ਨੂੰ ਇਸਤੇਮਾਲ ਕਰ ਰਹੇ, ਔਰ ਪਰਮੇਸ਼ੁਰ ਦਾ ਕੰਮ ਜੋ ਸੱਚਮੁੱਚ ਪਰਮੇਸ਼ੁਰ ਦੀ ਚਾਹਤ ਆ ਬਹੁਤ ਤਾਈਦ ਦੇ ਨਾਲ ਔਰ ਵੀ ਜ਼ਿਆਦਾ ਉਹਨਾਂ ਦੇ ਜੀਵਨ 'ਚੋਂ ਵਧੇ, ਹੈ ਨਾ। ਤਾਂ ਸੱਚਮੁੱਚ ਪਰਮੇਸ਼ੁਰ ਇਸ ਤਰ੍ਹਾਂ ਕਰ ਚੁੱਕਾ ਵਾ। ਤਾਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਵੇਂ ਅਗਰ ਐਜ਼ ਆ ਟੀਚਰ ਹੋਣ ਦੇ ਨਾਂ 'ਤੇ, ਹੈ ਨਾ, ਅਗਰ ਮੈਂ ਅਗਰ ਤੁਹਾਨੂੰ ਦੱਸਾਂ ਕਿ ਜਦੋਂ ਅਸੀਂ ਵੀ ਇੱਕ ਦਿਨ ਸਟੂਡੈਂਟ ਸੀ, ਹੈ ਨਾ, ਵਿਦਿਆਰਥੀ ਸੀ, ਹੈ ਨਾ, ਅਸੀਂ ਵੀ ਜਦੋਂ ਪੜ੍ਹਦੇ ਸੀ, ਹੈ ਨਾ, ਤਾਂ ਅਸੀਂ ਉਹ ਪੜ੍ਹਾਈ ਜੋ ਵੀ ਅਸੀਂ ਕਰਦੇ ਅਸੀਂ ਕਿਉਂ ਕਰਦੇ ਹਾਂ। ਕੋਈ ਵੀ ਪੇਰੈਂਟਸ ਆ, ਤੁਸੀਂ ਉਹ, ਹੈ ਨਾ, ਜਾਂ ਮੰਨ ਲਓ ਅਸੀਂ ਆ, ਅਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਜਿੱਦਾਂ ਸਿਸਟਰ ਵੀ ਦੱਸ ਰਹੇ ਸੀ ਨਾ ਕਿ ਐਡਮਿਸ਼ਨ ਕਿਉਂ ਦਿਵਾਉਂਦੇ ਹਾਂ, ਕਿਉਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਉਂਦੇ, ਕਿਉਂਕਿ ਅਸੀਂ ਚਾਹੁੰਦੇ ਕਿ ਉਹਨਾਂ ਦਾ ਕੀ ਹੋਵੇ, ਅੱਛਾ ਜੀਵਨ ਹੋਵੇ, ਉਹ ਆਪਣੇ ਜੀਵਨ ਦੇ ਵਿੱਚ ਕੁਛ ਬਣਨ, ਕੋਈ ਤਰੱਕੀ ਕਰਨ, ਹੈ ਨਾ। ਕਿਉਂਕਿ ਕੋਈ ਵੀ ਪੇਰੈਂਟਸ ਅੱਜ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦਾ ਸਮਾਂ, ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਲਈ ਕੁਛ ਘੱਟ ਕਰੀਏ, ਜਾਂ ਕੋਈ ਗੱਲ ਨਹੀਂ ਆ, ਜਿਹੜਾ ਵੀ ਹੋਇਆ ਸਾਹਮਣੇ ਆਇਆ ਉਹਦੇ 'ਚ ਉਹਦੀ ਐਡਮਿਸ਼ਨ, ਉਹਦਾ ਦਾਖਲਾ ਕਰਵਾ ਦਿੱਤਾ। ਇਸ ਤਰ੍ਹਾਂ ਜਿਹਨੇ ਅਸੀਂ ਬੜੀ ਜਾਂਚ ਪੜਤਾਲ ਕਰਦੇ ਹਾਂ ਕਿ ਕਿਹੜਾ ਬੈਸਟ ਆ, ਕੀ ਬੈਸਟ ਆ, ਹੈ ਨਾ। ਤਾਂ ਫਿਰ ਅਸੀਂ ਕੀ ਕਰਦੇ ਹਾਂ, ਐਡਮਿਸ਼ਨ ਕਰਵਾਉਂਦੇ ਹਾਂ, ਹੈ ਨਾ। ਤਾਂ ਕਿਉਂਕਿ ਅਸੀਂ ਉਹਨਾਂ ਦੇ ਜੀਵਨ ਤੋਂ ਕੀ ਚਾਹੁੰਦੇ ਹਾਂ, ਵਧੀਆ ਚਾਹੁੰਦੇ ਹਾਂ,
ਕਿ ਉਹਨਾਂ ਨੂੰ ਆਪਣੇ ਜੀਵਨ 'ਚ ਅੱਗੇ ਜਾ ਕੇ ਕਦੀ ਵੀ ਕੁਛ ਜੱਦੋ ਜਹਿਦ ਨਾ ਕਰਨੀ ਪਵੇ ਜਾਂ ਕੁਛ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਹੈ ਨਾ, ਉੱਥੇ ਪੜ੍ਹ ਲੈ ਲਿਖ ਲੈਣ। ਤੋ ਅਸੀਂ ਇਸ ਕਰਕੇ ਉਹਨਾਂ ਦੇ ਲਈ ਕੁਛ ਬੈਸਟ, ਹੈ ਨਾ, ਕਰਨ ਦੇ ਲਈ ਮਨ ਰੱਖਦੇ ਹਾਂ ਕਿ ਅਸੀਂ ਵਧੀਆ ਸਕੂਲ ਦੇ ਵਿੱਚ ਉਹਨਾਂ ਦੀ ਕੀ ਕਰਾਉਣੀ ਆ, ਐਡਮਿਸ਼ਨ ਕਰਵਾਉਣੀ ਹੈ ਨਾ। ਤੋ ਅਸੀਂ ਤਾਂ ਇੱਕ ਸਰੀਰਕ ਮਾਂ ਬਾਪ ਆ, ਹੈ ਨਾ, ਕੀ ਆ, ਅਸੀਂ ਸਰੀਰਕ ਪੇਰੈਂਟਸ ਆ, ਲੇਕਿਨ ਜਿਹੜਾ ਸਾਡਾ ਪਿਤਾ ਆਤਮਿਕ ਪਰਮੇਸ਼ਰ ਆਤਮਿਕ ਪਿਤਾ ਉਹ ਕੀ ਆ, ਹੈ ਨਾ, ਉਹ ਅਸੀਂ ਉਹਦੇ ਬੱਚੇ ਹਾਂ। ਤੇ ਅਗਰ ਅਸੀਂ ਸਰੀਰ ਵਿੱਚ ਹੋ ਕੇ, ਸਰੀਰਕ ਹੋ ਕੇ, ਇਸ ਸੰਸਾਰ ਦੇ ਹੋ ਕੇ ਆਪਣੇ ਬੱਚਿਆਂ ਦੇ ਲਈ ਕੁਛ ਬੈਸਟ ਚਾਹੁੰਦੇ ਹਾਂ, ਤੇ ਕੀ ਉਹ ਪਰਮੇਸ਼ਰ ਜਿੰਨੇ ਸਾਨੂੰ ਬਣਾਇਆ, ਇਸ ਪ੍ਰਿਥਵੀ ਤੇ ਭੇਜਿਆ, ਹੈ ਨਾ, ਸਾਡੇ ਜੀਵਨਾਂ ਨੂੰ ਰਚਿਆ, ਤੇ ਉਹ ਸਾਡੇ ਲਈ ਕਿੰਨੀ ਵੱਡੀ ਚਾਹਤ ਰੱਖਦਾ, ਹੈ ਨਾ, ਅਸੀਂ ਸੋਚ ਵੀ ਨਹੀਂ ਸਕਦੇ, ਹੈ ਨਾ, ਉਹ ਸਾਡੇ ਲਈ ਕਿੰਨੀਆਂ ਚੀਜ਼ਾਂ, ਕਿੰਨਾ ਇੰਤਜ਼ਾਮ, ਕਿੰਨਾ ਬੈਸਟ ਟੂ ਬੈਸਟ ਸਾਡੇ ਲਈ ਕੀ ਆ ਕਰਨਾ ਚਾਹੁੰਦਾ। ਲੇਕਿਨ ਇੱਕ ਵਚਨ ਦੇ ਵਿੱਚ ਇਹ ਵੀ ਲਿਖਿਆ ਕਿ ਉਹ ਖੁਦ ਆ ਕੇ, ਮਤਲਬ ਕਿਉਂਕਿ ਉਹ ਇੱਕ ਸਰੀਰ ਨਹੀਂ ਆ, ਉਹ ਤਾਂ ਆਤਮਾ ਆਤਮਿਕ ਹੈ ਨਾ, ਆਤਮਾ ਆ। ਤੋ ਪਰਮੇਸ਼ਰ ਖੁਦ ਆ ਕੇ ਤੇ ਤੁਹਾਨੂੰ ਦੱਸ ਨਹੀਂ ਸਕਦਾ, ਹੈ ਨਾ, ਤੁਹਾਨੂੰ ਕਹਿ ਨਹੀਂ ਸਕਦਾ ਇੱਦਾਂ ਚਲੋ, ਇਹ ਕਰੋ, ਇਹ ਸਹੀ ਨਹੀਂ ਆ, ਇਹ ਗਲਤ ਆ, ਇਸ ਰਸਤੇ ਤੇ ਚਲੋ, ਹੈ ਨਾ, ਇਹ ਚੀਜ਼ 'ਚ ਜੀਵਨ 'ਚ ਅੱਗੇ ਆ ਕੇ ਤੁਹਾਨੂੰ ਮੁਸ਼ਕਲ ਆਏਗੀ। ਤੇ ਕੌਣ ਸਾਨੂੰ ਉਹਨਾਂ ਗੱਲਾਂ ਦੇ ਲਈ ਸਿਖਾਉਂਦਾ? ਇੱਕ ਅਗਵਾ, ਇੱਕ ਟੀਚਰ, ਹੈ ਨਾ, ਜਿਸ ਤਰ੍ਹਾਂ ਬਾਈਬਲ ਦੇ ਵਿੱਚ ਲਿਖਿਆ ਯਿਸੂ ਮਸੀਹ ਵੀ ਕੀ ਸੀ, ਸਾਡੇ ਅਗਵੇ ਸੀ, ਸਾਡੇ ਟੀਚਰ ਸੀ, ਹੈ ਨਾ। ਉਹਨਾਂ ਨੇ ਸਾਨੂੰ ਆਣ ਕੇ ਦੱਸਿਆ ਕਿ ਅਸੀਂ ਕਿੱਦਾਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ, ਕਿਉਂਕਿ ਅਸੀਂ ਜਾਣਦੇ ਉਹ ਟਾਈਮ, ਉਹ ਸਮਾਂ ਤੇ ਮੁਸ਼ਕਿਲ ਸੀ, ਪਰ ਪਰਮੇਸ਼ਰ ਦੀ ਆਗਿਆ ਸੀ ਕਿ ਤੈਨੂੰ ਇਹ ਕਰਨਾ ਪੈਣਾ, ਤੇ ਉਹਨੇ ਕੀ ਆ ਕਰਕੇ ਵਿਖਾਇਆ। ਤੋ ਮਤਲਬ ਉਹਨੇ ਆਪਣੇ ਪਰਮੇਸ਼ਰ ਦੀ ਆਗਿਆ ਨੂੰ ਕੀ ਕੀਤਾ, ਪੂਰਾ ਕੀਤਾ, ਆਪਣੇ ਪਿਤਾ ਦੀ ਆਗਿਆ ਨੂੰ ਪੂਰਾ ਕੀਤਾ। ਔਰ ਉਹਨੇ ਕਿਹਾ ਜਦੋਂ ਮੈਂ ਜਾਵਾਂਗਾ ਤੇ ਤੁਸੀਂ ਵੀ ਇਹ ਸਭ ਕੁਛ ਕੀ ਆ ਕਰ ਸਕਦੇ। ਜਿੱਦਾਂ ਅਸੀਂ ਸੁਣਦੇ ਅੱਜ ਬਹੁਤ ਸਾਰੇ ਲੋਕਾਂ ਦੇ ਜੀਵਨਾਂ ਤੋਂ ਅਸੀਂ ਸਿੱਖਦੇ ਹਾਂ, ਸੁਣਦੇ ਹਾਂ ਕਿ ਕਿੱਦਾਂ ਕਿੱਦਾਂ ਪਰਮੇਸ਼ਰ ਉਹਨਾਂ ਦੇ ਜੀਵਨਾਂ 'ਚ ਕੰਮ ਕਰ ਰਿਹਾ, ਕਿਵੇਂ ਕਿਵੇਂ ਪਰਮੇਸ਼ਰ ਉਹਨੂੰ ਬਲੈਸ ਕਰ ਰਿਹਾ, ਹੈ ਨਾ। ਤੋ ਯਿਸੂ ਮਸੀਹ ਨੇ ਕਿਹਾ ਸੀ ਕਿ ਤੁਸੀਂ ਵੀ ਇੱਦਾਂ ਕਰੋਗੇ ਤੇ ਅੱਜ ਹੋ ਰਿਹਾ, ਹੈ ਨਾ। ਤੋ ਉਹ ਚੀਜ਼ਾਂ ਨੂੰ ਤੁਹਾਨੂੰ ਦੱਸਣ ਵਾਲਾ ਕੌਣ ਹੁੰਦਾ ਹੈ? ਅਗਵਾ ਹੁੰਦਾ, ਇੱਕ ਟੀਚਰ ਹੁੰਦਾ। ਔਰ ਇਹ ਨਹੀਂ ਹੈ ਕਿ ਉਹਦੇ ਪਿੱਛੇ, ਹੈ ਨਾ, ਅਸੀਂ, ਕਿਉਂਕਿ ਅਸੀਂ ਤੋਂ ਸਿਰਫ ਪੁਲਪਟ ਤੇ ਅਸੀਂ ਜਾਣਦੇ ਇੱਕ ਅਗਵੇ, ਇੱਕ ਟੀਚਰ ਨੂੰ ਅਸੀਂ ਸਿਰਫ ਇਸ ਜਗ੍ਹਾ ਤੇ ਵੇਖਦੇ, ਅਸੀਂ ਉਹਦੀ ਲਾਈਫ ਨੂੰ ਬਿਹਤਰੀ ਜਾਂ ਜ਼ਿਆਦਾ ਨਜ਼ਦੀਕੀ ਤੋਂ ਅਸੀਂ ਨਹੀਂ ਜਾਣਦੇ, ਕਿਉਂਕਿ ਅਸੀਂ ਤੋਂ ਮਿਲਦੇ ਹਾਂ ਬਸ, ਜਾਂ ਅਸੀਂ ਕਹਿ ਸਕਦੇ ਕਿ ਆਪਣੇ ਜੀਵਨ ਤੱਕ ਅਸੀਂ ਕਦੀ ਵੀ ਨਹੀਂ ਸ਼ਾਇਦ ਸੋਚਿਆ ਹੋਊਗਾ, ਕਿਉਂਕਿ ਕਦੀ ਵੀ ਬੈਠ ਕੇ ਨਹੀਂ ਸੋਚਦੇ ਹੋਣਗੇ ਕਿ ਉਹ ਕਿੰਨੀ ਮਿਹਨਤ ਕਰਦੇ ਹੋਣਗੇ, ਕਿੰਨਾ ਕੁਛ ਉਹ ਪਰਮੇਸ਼ਰ ਦੇ ਕੋਲੋਂ ਮੰਗਦੇ ਹੋਣਗੇ ਸਾਡੇ ਜੀਵਨਾਂ ਦੇ ਲਈ, ਹੈ ਨਾ, ਸਾਡੇ ਭਲੇ ਜੀਵਨ ਦੇ ਲਈ, ਸਾਡੀ ਬਲੈਸ ਜੀਵਨ ਦੇ ਲਈ ਕਿੱਦਾਂ ਉਹ ਟਾਈਮ ਪਰਮੇਸ਼ਰ ਨੂੰ ਦਿੰਦੇ ਹੋਣਗੇ। ਟਾਈਮ 'ਚੋਂ ਵੀ ਟਾਈਮ, ਕਈ ਵਾਰੀ ਮੰਨ ਲਓ ਜਿਸ ਤਰ੍ਹਾਂ ਕਦੀ ਵਾਰੀ ਮੈਂ ਸੋਚਦੀ ਹਾਂ ਕਿ, ਹੈ ਨਾ, ਜਿਵੇਂ ਅਸੀਂ ਮੰਨ ਲਓ ਕਿਤੇ ਗਏ ਹਾਂ ਜਾਂ ਕੁਛ ਵੀ ਆ, ਤੋ ਅਗਰ ਪ੍ਰੇਅਰ ਅਗਰ ਨਹੀਂ ਹੋਈ ਜਾਂ ਕੁਛ ਟਾਈਮ ਅਗਰ ਘੱਟ ਪਰਮੇਸ਼ਰ ਨਾਲ ਸਪੈਂਡ ਕੀਤਾ ਬੈਠੇ, ਤੋ ਉਹਨਾਂ ਨੂੰ ਹੁੰਦਾ ਫਟਾਫਟ ਕਰੋ, ਆਹ ਜਲਦੀ ਕਰੋ, ਪ੍ਰੇਅਰ ਕਰਨੀ, ਪ੍ਰੇਅਰ ਕਰਨੀ। ਤੇ ਮੈਂ ਕਹਿ ਦਿੰਦੀ ਪ੍ਰੇਅਰ ਕਰਨੀ, ਪ੍ਰੇਅਰ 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 ਪ੍ਰੇਅਰ, ਹੈ ਨਾ। ਮਤਲਬ ਅੱਜ ਤੋਂ ਕੁਛ ਟਾਈਮ ਪਹਿਲਾਂ ਮੇਰੇ ਮਨ 'ਚ ਇੱਦਾਂ ਦਾ ਆਉਂਦਾ ਹੁੰਦਾ ਕਿ ਹਰ ਸਮੇਂ ਮਤਲਬ ਪ੍ਰੇਅਰ ਪ੍ਰੇਅਰ ਪ੍ਰੇਅਰ, ਜਾਂ, ਹੈ ਨਾ, ਕਿਸੇ ਨਾਲ ਗੱਲ ਕਰਨੀ ਆ ਜਲਦੀ ਕਰੋ, ਇਹ ਚੀਜ਼ ਇੱਦਾਂ, ਮੈਂ ਕਿਸੇ ਨਾਲ ਗੱਲ ਕਰਨੀ ਹੈ ਜਾਂ ਇੱਦਾਂ, ਨਾ। ਤੋ ਅੱਜ ਤੋਂ ਕੁਛ ਟਾਈਮ ਪਹਿਲਾਂ ਮੇਰੇ ਅੰਦਰ ਇੱਦਾਂ ਦੀ ਚੀਜ਼ ਆਉਂਦੀ ਹੁੰਦੀ ਸੀ ਨਾ, ਕਿ ਮਤਲਬ ਜਿੱਦਾਂ ਆਪਾਂ ਇੱਕ ਭਜਨ ਬੋਲਦੇ ਨਾ, ਆਪਣਾ ਵਿਨੇ ਨੇ ਬੋਲਿਆ ਸੀ, ਮੈਂ ਮਸੀਹ ਦੇ ਲਈ ਪਾਗਲ ਹਾਂ ਦੀਵਾਨਾ, ਹੈ ਨਾ। ਤੋ ਜਿਹੜਾ ਇੱਕ ਅਗਵਾ ਹੁੰਦਾ, ਇੱਕ ਟੀਚਰ ਹੁੰਦਾ, ਸੱਚਮੁੱਚ ਉਹ ਇੱਦਾਂ ਹੀ ਹੁੰਦਾ, ਉਹਨੂੰ ਹੋਰ ਕੁਛ ਨਹੀਂ ਹੁੰਦਾ ਕਿ ਕੁਛ ਕਿਵੇਂ ਆ ਜਾਂ ਕਿਤੇ ਜਾਣਾ ਆ ਜਾਂ ਕੁਝ, ਉਹਨੂੰ ਹੁੰਦਾ ਕਿ ਨਹੀਂ, ਜ਼ਿਆਦਾ ਤੋਂ ਜ਼ਿਆਦਾ ਟਾਈਮ ਕਿਹਦੇ ਨਾਲ ਬਤੀਤ ਕਰਨਾ? ਪਰਮੇਸ਼ਰ ਨਾਲ, ਕਿਉਂਕਿ ਅਗਰ ਉਹ ਪਰਮੇਸ਼ਰ ਦੇ ਨਾਲ ਬੈਠਣਗੇ ਨਹੀਂ, ਹੈ ਨਾ, ਆਪਣੀ ਆਤਮਿਕ ਉੱਨਤੀ ਨਹੀਂ ਕਰਨਗੇ, ਤੇ ਤੁਹਾਨੂੰ ਕੀ ਆ
ਉਸ ਵਚਨ ਨੂੰ ਜੋ ਕੀ ਆ ਪ੍ਰੇਅਰ ਤੋਂ ਬਿਨਾਂ ਤੇ ਉਹ ਨਹੀਂ ਹੋ ਪਾਏਗਾ ਨਾ, ਤਾਂ ਉਹ ਦੇ ਨਹੀਂ ਪਾਉਣਗੇ ਨਾ, ਤਾਂ ਉਹਨਾਂ ਦਾ ਮਨ ਉਹਨਾਂ ਦੀ ਚਾਹਤ ਹਮੇਸ਼ਾ ਇਹ ਹੁੰਦੀ ਕਿ ਪ੍ਰੇਅਰ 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 ਪ੍ਰੇਅਰ, ਹੈ ਨਾ, ਪ੍ਰੇਅਰ ਕਰਨੀ, ਪ੍ਰੇਅਰ 'ਚ ਬੈਠਣਾ, ਟਾਈਮ ਇੰਨਾ ਹੋ ਗਿਆ। ਕਈ ਵਾਰੀ ਮੈਨੂੰ ਕਹਿਣਗੇ ਜਲਦੀ ਕਰੋ ਉੱਠੋ, ਮੈਂ ਕਹੂੰਗੀ ਜਿੱਥੇ ਇੰਨਾ ਹੀ ਟਾਈਮ ਹੋਇਆ, ਹੈ ਨਾ। ਤਾਂ ਮਤਲਬ ਕਈ ਵਾਰੀ ਹੁੰਦਾ ਥੋੜ੍ਹਾ ਕਿਸੇ ਟਾਈਮ ਅਗਰ ਮੰਨ ਲਓ ਛੁੱਟੀ ਆ ਤਾਂ ਕਈ ਵਾਰੀ ਹੁੰਦਾ ਕਿ ਥੋੜ੍ਹਾ ਲੇਟ ਜਾਂ ਕੁਛ ਵੀ ਇੱਦਾਂ, ਲੇਕਿਨ ਉਹਨਾਂ ਨੇ ਕਹਿਣਾ ਨਹੀਂ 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 ਉੱਠੋ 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 ਉੱਠੋ, ਇੰਨਾ ਟਾਈਮ ਹੋ ਗਿਆ, ਪ੍ਰੇਅਰ ਕਰਨੀ ਆ, ਅਸੀਂ ਜਾਣਾ ਆ, ਅਸੀਂ ਇੱਦਾਂ ਆ ਇੱਦਾਂ ਆ। ਤਾਂ ਅਗਰ ਪਹਿਲਾਂ ਮੈਂ ਵੀ ਇਸ ਚੀਜ਼ ਤੋਂ ਮੈਂ ਵੀ ਥੋੜ੍ਹਾ ਅੱਕ ਜਾਂਦੀ ਹੁੰਦੀ ਹਾਂ ਕਿ ਮਤਲਬ 24 ਘੰਟੇ ਬਸ ਇੱਕ ਹੀ ਚੀਜ਼ ਹੈ ਨਾ। ਲੇਕਿਨ ਜਿਵੇਂ ਜਿਵੇਂ ਅਸੀਂ ਪਰਮੇਸ਼ੁਰ ਦੇ ਵਿੱਚ ਵੱਧਦੇ ਹਾਂ ਤੇ ਪਰਮੇਸ਼ੁਰ ਸਾਡੇ ਮਨ ਨੂੰ ਕੀ ਕਰਦਾ ਵਾ ਤੇ ਸਾਨੂੰ ਸਿਖਾਉਂਦਾ ਵਾ ਕਿ ਨਹੀਂ। ਕਿਉਂਕਿ ਕੱਲ ਰਾਤ ਵੀ ਅਸੀਂ ਹੈ ਨਾ ਖੁਦਾ ਦੇ ਦਾਸ ਦੇ ਨਾਲ ਬੈਠੇ ਤੇ ਉਹ ਵੀ ਇੱਕ ਹੀ ਚੀਜ਼ ਕੀ ਪ੍ਰੇਅਰ, ਹੋਰ ਕੋਈ ਮਤਲਬ ਰਸਤਾ ਨਹੀਂ ਆ, ਕੁਛ ਨਹੀਂ ਆ, ਸਿਰਫ ਇੱਕ ਪ੍ਰੇਅਰ ਹੀ ਹੈ ਜਿਹੜੀ ਕੀ ਆ ਤੁਹਾਨੂੰ ਵਧੀਆ ਜੀਵਨ ਦੇਗੀ, ਤੁਹਾਨੂੰ ਆਤਮਿਕਤਾ ਚ ਵਧਾਏਗੀ ਹਰ ਚੀਜ਼ਾਂ ਲਈ। ਮੀਨਸ ਪ੍ਰੇਅਰ ਨਹੀਂ ਆ ਤੇ ਕੁਛ ਵੀ ਨਹੀਂ ਆ। ਜਦੋਂ ਉਹ ਵੀ ਮਿਲਦੇ ਉਹ ਵੀ ਬਸ ਇੱਕੋ ਹੀ ਗੱਲ ਪ੍ਰੇਅਰ ਪ੍ਰੇਅਰ ਪ੍ਰੇਅਰ, ਹੈ ਨਾ। ਤੋ ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਹੜਾ ਇੱਕ ਅਗਵਾ ਇੱਕ ਟੀਚਰ ਹੁੰਦਾ ਨਾ, ਅਗਰ ਤੁਸੀਂ ਬਲੈਸ ਹੋ, ਅਗਰ ਤੁਸੀਂ ਬਿਮਾਰੀਆਂ ਤੋਂ ਰਹਿਤ ਹੋ, ਅਗਰ ਤੁਸੀਂ ਆਪਣੇ ਘਰ ਪਰਿਵਾਰ ਦੇ ਸੁੱਖ ਸ਼ਾਂਤੀ ਨਾਲ ਆਪਣੇ ਹੈ ਨਾ ਦਿਨ ਬਤੀਤ ਕਰ ਰਹੇ ਹੋ, ਅੱਛਾ ਸਭ ਕੁਛ ਰਹਿ ਰਹੇ ਹੋ, ਤੋ ਉਹਦੇ ਪਿੱਛੇ ਇੱਕ ਤੁਹਾਡੇ ਅਗਵੇ ਇੱਕ ਟੀਚਰ ਦਾ ਬੜਾ ਵੱਡਾ ਰੋਲ ਹੁੰਦਾ, ਹੈ ਨਾ। ਸ਼ਾਇਦ ਕਈ ਵਾਰੀ ਜਿੱਦਾਂ ਇਹ ਬੱਚੀ ਦੱਸ ਰਹੀ ਸੀ ਕਿ ਕਈ ਵਾਰੀ ਜਦੋਂ ਡਾਂਟ ਵੀ ਪੈਂਦੀ ਆ ਤਾਂ ਕਦੀ ਵੀ ਇਹ ਚੀਜ਼ ਨਹੀਂ ਭੁੱਲਣੀ ਕਿ ਉਹ ਡਾਂਟ ਹੁੰਦੀ ਆਤਮਿਕ ਡਾਂਟ, ਹਨਾ। ਅਗਰ ਤੁਹਾਨੂੰ ਤੁਹਾਡੀਆਂ ਗਲਤੀਆਂ, ਅਗਰ ਤੁਹਾਡੇ ਕੁਛ ਅੱਗੇ ਪਿੱਛੇ ਹੋਣ ਦੇ, ਅਗਰ ਤੁਹਾਨੂੰ ਉਸ ਚੀਜ਼ ਦੇ ਬਾਰੇ ਅਗਰ ਨਹੀਂ ਸਿਖਾਇਆ ਜਾਏਗਾ ਤਾਂ ਤੁਸੀਂ ਉਹ ਗਲਤੀਆਂ ਰਿਪੀਟ ਕਰੋਗੇ, ਤੁਸੀਂ ਇਹਨਾਂ ਚੀਜ਼ਾਂ ਨੂੰ ਬਾਰ ਬਾਰ ਕਰੋਗੇ, ਭਾਵੇਂ ਤੁਸੀਂ ਹੋ ਜਾਂ ਭਾਵੇਂ ਐਜ਼ ਅ ਟੀਮ ਮੈਂਬਰ ਆ ਨਾ। ਤਾਂ ਅਗਰ ਉਹਨਾਂ ਨੂੰ ਅਗਰ ਤੁਹਾਨੂੰ ਅਗਰ ਡਾਂਟ ਵੀ ਪੈ ਰਹੀ ਹੈ ਤੇ ਉਹਦੇ 'ਚ ਵੀ ਤੁਸੀਂ ਆਪਣੇ ਸਮਝੋ ਕਿ ਇਹ ਖੁਦਾ ਦੇ ਦਾਸ ਦੇ ਮੁੱਖ 'ਚ ਸਾਡੇ ਲਈ ਫੁੱਲ ਕੀ ਆ ਰਹੇ ਆ। ਲੇਕਿਨ ਅਗਰ ਤੁਸੀਂ ਉਹਨਾਂ ਨੂੰ ਅੰਗਾਰੇ ਸਮਝ ਕੇ ਲਓਗੇ ਤੇ ਕੀ ਹੋਏਗਾ, ਉਸ ਫਿਰ ਭਲਾ ਨਹੀਂ ਹੋਏਗਾ। ਫਿਰ ਕੀ ਹੋਏਗਾ, ਤੁਸੀਂ ਉਹਨਾਂ ਗਲਤੀਆਂ ਨੂੰ ਰਿਪੀਟ ਕਰਦੇ ਰਹੋਗੇ ਕਰਦੇ ਰਹੋਗੇ, ਤੇ ਫਿਰ ਕੀ ਆ ਜੋ ਪਰਮੇਸ਼ੁਰ ਦੀ ਇੱਛਾ ਹੈ ਤੁਹਾਡੇ ਜੀਵਨ ਤੋਂ ਉਹ ਫਿਰ ਪੂਰੀ ਨਹੀਂ ਹੋਏਗੀ। ਔਰ ਇੱਕ ਦਿਨ ਕੀ ਹੋਗੇ, ਤੁਸੀਂ ਤੁਹਾਡੇ ਕੋਲ ਕੁਛ ਵੀ ਨਹੀਂ ਹੋਏਗਾ, ਨਾ ਤੁਹਾਡੇ ਕੋਲ ਵਰਸ਼ਿਪ ਹੋਏਗੀ ਜਾਂ ਨਾ ਤੁਹਾਡੇ ਕੋਲ ਬੋਲਿਆ ਜਾਏਗਾ, ਹੈ ਨਾ। ਤਾਂ ਮਤਲਬ ਅਗਰ ਤੁਹਾਨੂੰ ਕੁਛ ਸਿੱਖਣ ਦੇ ਲਈ ਮਿਲਦਾ ਹੈ ਤਾਂ ਤੁਰੰਤ ਉਸ ਚੀਜ਼ ਨੂੰ ਉਸੇ ਟਾਈਮ ਲਓ ਕਿ ਹਾਂ ਮੇਰੇ ਭਲੇ ਦੇ ਲਈ ਆ। ਭਾਵੇਂ ਕੋਈ ਟੀਮ 'ਚ ਕੰਮ ਕਰ ਰਿਹਾ, ਭਾਵੇਂ ਕੋਈ ਵਿਸ਼ਵਾਸੀ ਆ, ਹੈ ਨਾ। ਤੋ ਹਰ ਸਮੇਂ ਉਸ ਚੀਜ਼ ਨੂੰ ਪਰਮੇਸ਼ੁਰ ਦੇ ਵੱਲੋਂ ਅਗਰ ਅਸੀਂ ਸਮਝ ਕੇ ਲਵਾਂਗੇ ਤੇ ਸੱਚਮੁੱਚ ਉਹਦਾ ਸਾਡੇ ਜੀਵਨ 'ਚ ਕੀ ਹੋਏਗਾ, ਇੱਕ ਬੜਾ ਵੱਡਾ ਫਲ ਹੋਏਗਾ, ਅਸੀਂ ਪਰਮੇਸ਼ੁਰ ਦੇ ਵਿੱਚ ਵਧਾਂਗੇ, ਹੈ ਨਾ। ਇਸ ਕਰਕੇ ਆਪਣੇ ਅਗਵੇ ਆਪਣੇ ਟੀਚਰ ਨਾਲ ਹਮੇਸ਼ਾ ਵਫ਼ਾਦਾਰ ਰਹੋ, ਕਦੀ ਵੀ ਹੈ ਨਾ ਉਹਨਾਂ ਤੋਂ ਚੀਜ਼ਾਂ ਨੂੰ ਛਿਪਾਉਣਾ ਨਹੀਂ ਆ, ਹੈ ਨਾ। ਇਹ ਨਹੀਂ ਕਹਿਣਾ ਕਿ ਅਸੀਂ, ਮੈਂ ਕਈ ਵਾਰੀ ਵੇਖਦੀ ਕਈ ਲੋਕ ਮੂੰਹ ਤੇ ਪਾਪਾ ਜੀ ਪਾਪਾ ਜੀ ਪਾਪਾ ਜੀ ਤੇ ਬਾਅਦ ਦਾ ਤੇ ਕੋਈ ਪਤਾ ਹੀ ਨਹੀਂ ਕਿ ਉਹ ਕਿੱਥੇ ਹੋ, ਕਿਉਂਕਿ ਜਿਹੜੀ ਚੀਜ਼ ਫੀਲਿੰਗ ਮਨ ਤੋਂ ਆਉਂਦੀ ਹੈ ਨਾ, ਜਿਹੜਾ ਆਦਰ ਸਾਡੇ ਮਨ ਤੋਂ ਹੋਣਾ ਚਾਹੀਦਾ, ਫਾਇਦਾ ਵੀ ਉਹਦਾ ਹੀ ਹੋਣਾ, ਨਾ ਕਿ ਜਿਹੜਾ ਬਸ ਮੂੰਹ ਤੇ ਹਨਾ ਹੋ ਜੇ। ਔਰ ਕਈ ਵਾਰੀ ਕਈ ਲੋਕਾਂ ਨੂੰ ਅਗਰ ਮੰਨ ਲਓ ਕਿਸੇ ਨੂੰ ਕੋਈ ਬੰਦਾ ਸੰਗਤੀ ਦੇ ਵਿੱਚ ਅਗਰ ਟਾਈਮ ਟੂ ਨਹੀਂ ਆ ਰਿਹਾ ਜਾਂ ਕੁਛ ਆਗਿਆਵਾਂ ਜੋ ਪਰਮੇਸ਼ੁਰ ਚਾਹੁੰਦਾ ਹੈ ਲੇਕਿਨ ਉਹ ਆਪਣੇ ਜੀਵਨ ਤੋਂ ਨਹੀਂ ਕਰ ਪਾ ਰਿਹਾ, ਹੋ ਸਕਦਾ ਉਹਨਾਂ ਨੂੰ ਸਿਖਾਉਣਾ ਪਵੇ, ਥੋੜ੍ਹੀ ਸਖਤੀ ਦੇ ਨਾਲ ਵੀ ਸਿਖਾਉਣਾ ਪੈਂਦਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਕੋਈ ਵੀ ਗੱਲ ਬਾਈਬਲ ਤੋਂ ਬਿਨਾਂ ਤੇ ਹੈ ਨਹੀਂ। ਅਗਰ ਤੇ ਤੁਸੀਂ ਬਾਈਬਲ ਨੂੰ ਸਮਝਦੇ ਹੋ ਕਿ ਇਹ ਵਚਨ ਪਰਮੇਸ਼ੁਰ ਦਾ ਆ ਔਰ ਇਹਦੇ ਵਿੱਚ ਇੱਕ ਇੱਕ ਗੱਲ ਜਿਹੜੀ ਆ ਉਹ ਪਰਮੇਸ਼ੁਰ ਦੇ ਵੱਲੋਂ ਆ, ਹੈ ਨਾ, ਤਾਂ ਤੁਸੀਂ ਕਦੀ ਵੀ ਉਸ ਚੀਜ਼ ਨੂੰ ਸਾਈਡ ਤੇ ਨਹੀਂ ਕਰੋਗੇ, ਉਸ ਚੀਜ਼ ਨੂੰ ਮੰਨੋਗੇ, ਹੈ ਨਾ, ਉਸ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚ ਲਓਗੇ। ਕਈ ਲੋਕਾਂ ਨੂੰ ਉਹਨਾਂ ਦਾ ਪੁਰਾਣਾ ਜੀਵਨ ਵੀ ਯਾਦ ਕਰਾਉਣਾ ਪੈਂਦਾ ਕਿ ਤੁਹਾਡੀ ਅੱਜ ਚਾਲ ਵੇਖੋ, ਲੇਕਿਨ ਤੁਸੀਂ ਜਦੋਂ ਆਏ ਸੀ
ਤੁਹਾਡਾ ਉਦੋਂ ਮਨ ਕਿੱਦਾਂ ਦਾ ਸੀ ਜਾਂ ਤੁਹਾਡੀ ਉਦੋਂ ਲਾਈਫ ਕਿੱਦਾਂ ਸੀ। ਅੱਜ ਤੁਸੀਂ ਅਗਰ ਬਲੈਸ ਹੋ ਤੇ ਤੁਹਾਨੂੰ ਤੇ ਪਰਮੇਸ਼ਰ ਦੇ ਨਾਲ ਹੋਰ ਜ਼ਿਆਦਾ ਚੱਲਣਾ ਚਾਹੀਦਾ, ਹੋਰ ਜ਼ਿਆਦਾ ਤੁਹਾਡਾ ਮਨ ਹੋਣਾ ਚਾਹੀਦਾ। ਲੇਕਿਨ ਕੀ ਹੁੰਦਾ, ਟਾਈਮ ਪਾ ਕੇ ਕਈ ਲੋਕਾਂ ਦਾ ਮਨ ਕੀ ਹੋ ਜਾਂਦਾ, ਮਤਲਬ ਉਹ ਵਾਲੀ ਚਾਹਤ ਨਹੀਂ ਰਹਿੰਦੀ ਜੋ ਹੋਣੀ ਚਾਹੀਦੀ ਹੈ ਨਾ। ਤੇ ਕਈ ਵਾਰੀ ਇੱਦਾਂ ਵੀ ਸਿਖਾਉਣਾ ਪੈਂਦਾ, ਲੇਕਿਨ ਕਈ ਅਗਰ ਤੱਕ ਉਹਨੂੰ ਇਨਸਾਨ ਅਗਰ ਕੋਈ ਵੀ ਵਿਸ਼ਵਾਸੀ ਆ ਜਾਂ ਕੋਈ ਵੀ ਪਰਸਨ ਆ, ਤੇ ਅਗਰ ਉਹਨੂੰ ਸਰੀਰ ਦੇ ਅਕੋਰਡਿੰਗ ਲਏਗਾ ਤੇ ਫਿਰ ਉਹਦੇ ਜੀਵਨ 'ਚ ਉਹਦਾ ਫਲ ਜਾਂ ਉਹਦਾ ਲਾਭ ਉਹ ਲੈ ਨਹੀਂ ਸਕਦਾ। ਲੇਕਿਨ ਅਗਰ ਉਹ ਕਹੇਗਾ ਕਿ ਨਹੀਂ, ਪਰਮੇਸ਼ਰ ਮੇਰੇ ਜੀਵਨ 'ਤੇ ਜ਼ਰੂਰਤ ਸੀ, ਮੇਰੇ ਜੀਵਨ ਨੂੰ ਇਹਨਾਂ ਗੱਲਾਂ ਦੀ ਲੋੜ ਸੀ, ਤਾਂ ਹੀ ਤੂੰ ਮੈਨੂੰ ਸਿਖਾਈਆਂ, ਅਗਰ ਉਹ ਇਸ ਮਨ ਨਾਲ ਲਏਗਾ ਤਾਂ ਸੱਚੀ ਪਰਮੇਸ਼ਰ ਨੂੰ ਹੋਰ ਵੀ ਜ਼ਿਆਦਾ ਵਧਾਏਗਾ। ਇਸ ਕਰਕੇ ਹਮੇਸ਼ਾ ਆਪਣੇ ਅਗਵੇ ਆਪਣੇ ਟੀਚਰ ਨਾਲ ਇਨੋਸੈਂਟ ਰਹੋ, ਇਮਾਨਦਾਰ ਰਹੋ, ਕਿਉਂਕਿ ਪਰਮੇਸ਼ਰ ਇੱਕ ਆਤਮਾ ਉਹ ਨਜ਼ਰ ਨਹੀਂ ਆਉਂਦਾ, ਲੇਕਿਨ ਪਰਮੇਸ਼ਰ ਦੇ ਠਹਿਰਾਏ ਹੋਏ ਜਿਹੜੇ ਅਗਵੇ ਟੀਚਰ ਨੇ ਉਹੀ ਤੁਹਾਨੂੰ ਕੀ ਆ, ਪਰਮੇਸ਼ਰ ਦੇ ਨਾਲ ਮੇਲ ਕਰਾਉਂਦੇ ਆ, ਹੈ ਨਾ। ਜਿੱਦਾਂ ਬਾਈਬਲ ਕਹਿੰਦੀ ਕਿ ਯਿਸੂ ਮਸੀਹ ਸਾਡਾ ਵਿੱਚ ਵਹੀ ਆ, ਸਾਡਾ ਵਿਚੋਲਾ ਪਰਮੇਸ਼ਰ ਦੇ ਨਾਲ ਮੇਲ ਕਰਾਉਣ ਵਾਲਾ। ਤੋ ਇਸ ਤਰ੍ਹਾਂ ਹੀ ਹੁਣ ਇਸ ਐਜ਼ ਅ ਟਾਈਮ ਪ੍ਰੈਜ਼ੈਂਟ ਦੇ ਵਿੱਚ ਇੱਕ ਅਗੂਆ ਟੀਚਰ ਆ ਜਿਹੜਾ ਸਾਨੂੰ ਪਰਮੇਸ਼ਰ ਦੀਆਂ ਗੱਲਾਂ ਦੱਸ ਕੇ ਤੇ ਕੀ ਆ ਸਾਡੇ ਜੀਵਨ ਨੂੰ ਔਰ ਵੀ ਪੋਲਿਸ਼ ਕਰਦਾ। ਲੇਕਿਨ ਅਗਰ ਤੁਸੀਂ ਆਪ ਲਿਬੜੇ ਰਹਿਣਾ ਚਾਹੁੰਦੇ ਤੇ ਫਿਰ ਉਹਦੇ ਵਿੱਚ ਨਾ ਤੇ ਅਗੂਆ ਕੁਛ ਕਰ ਸਕਦਾ ਨਾ ਹੀ ਪਰਮੇਸ਼ਰ ਕਰ ਸਕਦਾ। ਲੇਕਿਨ ਤੁਸੀਂ ਅਗਰ ਪੋਲਿਸ਼ ਰਹਿਣਾ ਚਾਹੁੰਦੇ, ਇਹ ਚਮਚਮਾਉਂਦੇ ਕਿ ਸਾਡੇ ਜੀਵਨ ਦੇ ਵਿੱਚ ਕੁਛ ਵੀ ਇਵੇਂ ਦਾ ਨਾ ਹੋਵੇ, ਗਲਤ ਚੀਜ਼ ਨਾ ਹੋਵੇ, ਕੋਈ ਪਾਪ ਵਾਲੀ ਚੀਜ਼ ਨਾ ਹੋਵੇ, ਕੋਈ ਸਰੀਰ ਵਾਲੀ ਚੀਜ਼ ਨਾ ਹੋਵੇ, ਹਨਾ, ਅਸੀਂ ਕੁਛ ਵੀ ਇਵੇਂ ਦਾ ਨਾ ਕਰੀਏ ਜਿਹੜਾ ਅਗਵੇ ਨੂੰ ਤੋਂ ਪਰਮੇਸ਼ਰ ਨੂੰ ਪਸੰਦ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਇਹ ਕਰਨਾ ਕਿ ਜੋ ਕੁਛ ਵੀ ਅਸੀਂ ਕਰਨਾ ਕਿਹਦੇ ਲਈ ਕਰਨਾ, ਪਰਮੇਸ਼ਰ ਦੇ ਲਈ ਕਰਨਾ। ਅਗਰ ਅਸੀਂ ਕੁਛ ਵੀ ਅਗਰ ਕਰ ਰਹੇ ਇੱਥੋਂ, ਕੋਈ ਵੀ ਸੇਵਾ ਆ ਕੁਛ ਵੀ ਆ, ਤਾਂ ਅਸੀਂ ਕਰਨ ਕਿਹਦੇ ਵਾਸਤੇ ਦੇ ਆ, ਪਰਮੇਸ਼ਰ ਦੇ ਲਈ। ਇਹ ਨਹੀਂ ਕਿ ਸਾਨੂੰ ਉਹਨੇ ਕਿਹਾ ਅਸੀਂ ਤਾਂ ਕਰ ਰਹੇ ਹਾਂ, ਹਨਾ। ਕੋਈ ਵੀ ਤੁਹਾਨੂੰ ਮੈਸੇਜ ਮਿਲਦਾ ਕੁਛ ਵੀ ਆ, ਉਹਦੇ ਵਿੱਚ ਕੀ ਆ, ਤਿਆਰ ਰਹੋ, ਆਪਣੇ ਮਨ ਨੂੰ ਹਮੇਸ਼ਾ ਤਿਆਰ ਰੱਖੋ ਕਿ ਨਹੀਂ, ਇਹ ਮੈਸੇਜ ਇੱਕ ਸੁਨੇਹਾ ਸਾਨੂੰ ਕਿਹਦੇ ਵੱਲੋਂ ਮਿਲਿਆ, ਪਰਮੇਸ਼ਰ ਤੇਰੇ ਵੱਲੋਂ ਮਿਲਿਆ, ਔਰ ਇਹ ਚੀਜ਼ ਅਸੀਂ ਕੀ ਆ ਕਰਨੀ ਆ। ਜਿਸ ਜਗ੍ਹਾ ਤੇ ਤੁਸੀਂ ਚੁਣੇ ਗਏ ਜੇ ਉਸ ਜਗ੍ਹਾ ਦੇ ਨਾਲ ਇਮਾਨਦਾਰ ਰਹੋ, ਕਿਉਂਕਿ ਸੱਚਮੁੱਚ ਅਗਰ ਤੁਹਾਨੂੰ ਪਰਮੇਸ਼ਰ, ਜਿਵੇਂ ਅਸੀਂ ਭਜਨ ਵੀ ਬੋਲਦੇ ਕਿ ਪਰਮੇਸ਼ਰ ਅਗਰ ਇੱਥੋਂ ਤੱਕ ਲਿਆਏ ਤਾਂ ਪਰਮੇਸ਼ਰ ਅੱਗੇ ਵੀ ਕੀ ਆ ਲੈ ਕੇ ਜਾਏਗਾ। ਔਰ ਸੱਚਮੁੱਚ ਪਰਮੇਸ਼ਰ ਨੇ ਬਹੁਤ ਕੁਝ ਰੱਖਿਆ ਤੁਹਾਡੇ ਜੀਵਨਾਂ ਦੇ ਲਈ, ਔਰ ਤੁਹਾਡੇ ਬਲੈਸਿੰਗ ਲਾਈਫ ਦੇ ਲਈ ਪਰਮੇਸ਼ਰ ਤੁਹਾਨੂੰ ਦੇਣਾ ਚਾਹੁੰਦਾ ਆ, ਤੁਹਾਡੇ ਲਈ ਕਰਨਾ ਚਾਹੁੰਦਾ ਹੈ। ਬਸ ਤੁਸੀਂ ਆਪਣੇ ਮਨ ਨੂੰ ਉਹਦੇ ਨਾਲ ਲਾ ਕੇ ਰੱਖਣਾ, ਔਰ ਹਮੇਸ਼ਾ ਉਹਦੀਆਂ ਆਗਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਵਚਨ ਸਾਨੂੰ ਇਹ ਵੀ ਸਿਖਾਉਂਦਾ ਕਿ ਕੋਸ਼ਿਸ਼ ਕਰਨੀ ਨਾ ਛੱਡੋ। ਜਦੋਂ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਤੇ ਅਸੀਂ ਇੱਕ ਦਿਨ ਸੱਚੀ ਸਫਲ ਹੋਵਾਂਗੇ, ਔਰ ਅਸੀਂ ਉਹ ਚੀਜ਼ ਕਰਾਂਗੇ ਆਪਣੇ ਜੀਵਨ ਤੋਂ ਜੋ ਪਰਮੇਸ਼ਰ ਚਾਹੁੰਦਾ। ਤਾਂ ਮੈਂ ਇਹਨਾਂ ਗੱਲਾਂ ਲਈ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਯਿਸੂ ਮਸੀਹ ਦੇ ਨਾਮ ਵਿੱਚ।